हाँ जी, सत श्री अकाल बच्चो सारा। सो अज फाइनली आप उही टॉपिक अपलोड करन जा रहे हैं जेडे सारे बच्चे बहुत ही बेसब्री दे नाल वेट कर रहे हैं। सो अज ये बच्चो तुहाडे लई स्पैशल संडा बन जा रहे हैं, बिकॉज आप अज तुसी देख ही लिया होगा थंबनेल तो सूफिज़म स्टार्ट करांगे। बट ये स्टार्ट करन तो पहला बस थोड़ी मैं जस्ट 3-4 मिनट लूंगा, बिकॉज बहुत बच्चों की क्वैरी आती है रिगार्डिंग अवर नंबर 1 बैच। ते नाल क्वेरी ये भी आती है, वैसे घट गई क्योंकि बच्चे अपने अवेयर हो रहे हैं, बच्चों को पता लग रहा है कि कितने पढ़ाई सही है कितने पढ़ाई गलत है, साडे लिए केड़ा मोड सही रहूगा ऑफलाइन के ऑनलाइन। समझ गए होंगे मेरे हिसाब नाल, तुहानू हुण तक तो इन्नी कु तां मतलब जागरूकता होनी चाहिए है कि 2 महीनों तो घट समय तो सही मोड केड़ा है ऑनलाइन के ऑफलाइन। ये डिबेट तो बच्चो बंद हो जानी चाहिए है। असी स्पष्ट कह दें भी असी कोई व्यापारी वर्ग नहीं है, मतलब कारोबारी बंदे नहीं है कि सूँ कहे भी आओ भाई ऑफलाइन आओ भी 2 महीनों के सू 12,000 भरो तो टूहा कटाओ तो घर जाओ, वो काम नहीं है। ऑफलाइन के इस समय सिलैक्शन की सूँ एस भी नहीं मिलनी, सिलैक्शन तो दूर की गल है। सिलेबस कवर करने बचो 5 महीने लगते हैं, कोई अपने को जादू छड़ी नहीं हैगी भी आप 2-2.5 महीनों के इन्ना क पढ़ा देंगे कि पेपर क्रैक हो जूगा। हाँ हो सकता सूँ पेपर देन जोगे कर दिए, बट सिलैक्शन जोगा नहीं हो सकता इस समय ऑफलाइन के। सो ये पहला जवाब मेरे हिसाब न मिल गया होगा, ऑनलाइन सब तो बेस्ट मैथड है, जिहड़ा मर्जी प्लेटफॉर्म चूज करो। हुण आपां गल करदे हां आपदी, अपना बच्चो ऑनलाइन के कम चल रहा है नंबर 1 बैच। नंबर 1 मैं तां कहना हुंदा हमेशा सुपर डुपर सीरीज के लाइव सैशन के भी कहना हुंदा भी जेकर आपकी तैयारी नंबर 1 करनी है, जो 2 नंबर की तैयारी करनी है, 3 नंबर की करनी है, संतुष्टि जी करनी है, कला सिलेबस बस मैं कवर कर रहा है भी लौंकी है जाना है तो कोई चक्कर वाली गल नहीं, कितने मर्जी ज्वाइन करो। बट नंबर 1 बैच है, पहली गल तो है बैच कि पेपर के लिए है, बार बार बच्चों पूछने की लड़ नहीं, अखा बंद करके ज्वाइन करो। जेकर तुम इस बार पंजाब का जो मर्जी कॉम्पिटेटिव एग्जाम देने, चाहे वो सीनियर असिस्टेंट है, एक्साइज है, वीडियो है, कोऑपरेटिव बैंक है, PSS भी क्लैरिकल है, पंजाब पुलिस का जो मर्जी एग्जाम है, हेड कॉन्स्टेबल है, सब इंस्पैक्टर है, जो मर्जी एक्स वाई जेड तुम एग्जाम देना है, 10 महीनों की वैलिडिटी है, सारा कुछ मिलना, सारा कुछ जीके के सारे बच्चे टॉपिक मिलने हैं, पॉलिटी है, हिस्ट्री है, इनवायरमेंट है, इकोनमी है, स्टैटिक है, करंट है, फिर मैथ है, रीजनिंग है, कंप्यूटर है, इंग्लिश है, पंजाबी है, एवरीथिंग विल बी डन। जिन्हें बच्चों ने यह बैच ज्वाइन किया हो तैयारी कर रहे हैं कमेंट सैक्शन के आपका व्यू पॉइंट जरूर दो, जो बच्चों सही दिशा मिल सके। समझ गए मेरी गल? दूजी गल, बहुत बच्चे सानू फोन पर पूछते हैं कि यह बैच पूरा हो चुके हैं, कि सिलेबस पूरा हो चुके है, नहीं एच बच्चों हले अपना करंट अफेयर सैक्शन है वो अपलोड होया करेगा, स्टैटिक जीके जिन्हों आप जनरल नॉलेज टॉपिक बोलते हैं बच्चों वो अपलोड होया करेगा, मैथ का अपना मेंसुरेशन चल रहा है, इस तरीके अपना रीजनिंग का डी कोडिंग वाला चैप्टर चल रहा है, इस तरीके अपनी पंजाबी हुण स्टार्ट हो जा रही है लैंग्वेज की। सो काफ़ी पोर्शन ये हजे पे है, बट अपनी कोशिश यह रहेगी भी विद इन 1 मंथ आप सिलेबस कर दिए कवर, तो नैक्सट तो नैक्सट वीक मोस्ट प्रोबेबली मेरा इरादा यही है भी आप चलो 20-21 अगस्त तक ये मॉक टेस्ट सीरीज भी फ्री ऑफ कॉस्ट आप देवे। फ्री ऑफ कॉस्ट तो कहदी है बिकॉज बच्चे ऑलरेडी इस बैच में एनरोल करेंगे तो पैसे दे के करेंगे, मेरे कहने का मतलब की है भी मॉक टेस्ट में ये ही मिलने। मॉक टेस्ट का बच्चों मतलब की है भी कंप्लीट पेपर वाला माहौल थोड़े घर आप बनावे पेपर तो पहला, वो माहौल घर बनना जरूरी है, उत्थे रिजल्ट पता लगना अपना जरूरी है भी 120 क्वेश्चन जो आप अटैम्प्ट करते हैं अपना स्टैमिना बिल्डअप करना जरूरी है, वो ट्रायल होंगे सारे जमा डिटो जिमें अपना पेपर आना है, जिस पैटर्न से अपना पेपर आना है सेम मॉक टेस्ट बच्चों सूँ मिलने, तो घट्टो घट 10+ मॉक टेस्ट मिलने पूरे टॉप क्लास विद सल्यूशन मिलने, ता जो सानू तुहानू साडी वेट ना करनी पवे भी सर जी इहदा आंसर ए है तो यह क्यों है, विद सल्यूशन मिलने। समझ गए? सो ये सारे बच्चे अपने फीचरस है इस बैच के, हजे तक भी जेकर ज्वाइन नहीं किया मैं फिर यही कह रहा अज की डेट 15 अगस्त तक ये चीज़ तुम निश्चिंत कर दो भी ये ज्वाइनिंग करके जस्ट तुम विद इन 1 वीक बचो आपका कॉन्फिडेंस देखियो, 1 हफ्ते अंदर आपका कॉन्फिडेंस देखियो, मैं ताही तो कह रहा ऑफलाइन ऑनलाइन जिन्ना तुम 1 हफ्ते के घर कर सकते हो उन्ना ऑफलाइन 1.25 महीने कवर करोगे, 1 मैं कहना 1.25 भी घट 1.5 महीने करोगे जिन्ना इतने करोगे। सो मैं एक उदाहरण तौर पर समझा दिना आ अपने बच्चों फोल्डर है एज अपने पहला मॉक टेस्ट फॉर PPSC है, ये लास्ट बार आप इस बैच में ही बच्चों की है अपलोड करते बिकॉज बहुत बच्चे रिक्वेस्ट करते रहते हैं। फिर आ अपने प्रैक्टिस सैशन बच्चों 28 क्लासा हो चुकी हैं, आ सुपर डुपर सीरीज जी अपनी चल रही है शाम को वो PDF है, आ डेली सीरीज फॉर PPSC है। सो इन्ना कुछ तो सारा बच्चा अपना कि प्रैक्टिस वाला समान ही है, उदू आ अपना पढ़ाई वाला काम आ गया,
पॉलिटी दी बच्चो 50 क्लासेस है। हुण तुसीं आप सियाणे हो, इहदे विचों बच्चो 39 तां आपणीआं थ्यूरी वालीआं क्लासां ने। 39 क्लासां जेकर आपां ऑफलाइन करांगे तां आपां नूं सवा महीना महीना चाहिदा है, ये गल मन के चलो। बट ऑनलाइन दे विच तुसीं जस्ट विद इन 1 वीक फिनिश कर सकते हो, तो तुहाडा ऑफलाइन बच्चे नाल फिर की मुकाबला, समझ गए मेरी गल। ऑफलाइन च वधिया रौनक मेले ही हुंदे आ, होर कुछ नहीं हुंदा। उसनूं दस ही दित्ता भी सिलैक्शन तां तुहानूं सिलैक्शन दे स्पैलिंग ही भुल जाओगे तुसीं, जदों हो सकदा तुहाडे चों अद्धे बच्चे पेपर देण जाण ही ना। यह साडा आपदा तजर्बा है, मैनूं भी इस फील्ड विचों 8 साल हो चुके हैं, तां मैं तुहानूं कह रहा भी सही मोड इस समय आह है चूज करन दा। फिर एंशियंट हिस्ट्री का फोल्डर है, मडीवल का मॉडर्न है, ये बच्चों ने मैं ऑलरेडी पहला दस चुके हैं कि तुम पहला मॉडर्न से जोर दौ, 31 क्लासेस मिल जाएगियाँ। फिर बच्चों अपनी पंजाब जी की है, जिस हम आप अब होर नव कंटेंट अपलोड करना स्टार्ट करेंगे। डेमो तौर पर बच्चों सूँ सूफीजम का पहला लैक्चर अज मिलने जा रहा है। फिर अपनी इकोनमी है, फिर अपनी साइंस है, एनवायरमेंट है, ज्योग्राफी वैसे 15 क्लासा मैं ऐड करती हूँ, बट इन मैं टिपिकल ज्योग्राफी तौर पर ट्रीट बच्चों नहीं करता, यह असल के जनरल अवेयरनैस का टॉपिक तौर पर मैं ट्रीट करूँगा। बिकॉज ये टिपिकल ज्योग्राफी होंगी है, वो फ्लैगशिप कोर्स वालों पता लग गया होगा ज्योग्राफी की होंगी है, वो ज्योग्राफी है। तो जिन्होंने आप अज तक ज्योग्राफी समझी बैठे हैं, वो एक हिसाब ने जीके का टॉपिक ही है, ठीक है ना। इस सारा कुछ मिलेगा बच्चों। फिर आ अवेयरनैस का फोल्डर है, जिन्होंने आप स्टैटिक जीके का फोल्डर बच्चों कह सकते हैं। ये हूँ अपडेशन स्टार्ट की है, ये भी हूँ आप इंपॉर्टेंट बुक्स आप कर रहे हैं। आ मैथ दी वीडियो आ गई बच्चों, आ रीजनिंग है, आ इंग्लिश है, फिर अपना कंप्यूटर है, तो नाल ही सुनो बच्चों करंट अफेयर मंथली अपने चल रहे हैं। दूजी गल, जिन्ना बच्चा ने हजे तक भी अपना कोई बैच ज्वाइन नहीं किया, मैं तो यही रिकमेंड करूंगा भी नंबर 1 बैच ज्वाइन करना है। कितने करना है, किमें करना है, उसके लिए बच्चों तुसी प्ले स्टोर से जाके आ ऐप अपनी डाउनलोड करनी है। ऐप का नाम की है, रुपिंदर सिद्धू अकैडमी। आपका नंबर फिल करके लॉग इन करना है। जो बच्चों ऐप ओपन हो जाती है, उस तो बाद फिर बचाले नीचे स्टोर का ऑप्शन आ जाएगा, स्टोर के ऑप्शन से क्लिक करोगे तुम बैच अपना शो हो जाएगा। जिन्ना बच्चों को आईफोन है, आईफोन वाले बच्चों डाउनलोड करेंगे माई इंस्टीट्यूट उदुआ बच्चों अपना एक कोड फिल करना होंगे, जिन्होंने आप बोलते हैं ORG कोड, तो वह अपना 5 अक्षर का QUQUL, समझ गए। जे हजे भी तुसी कोई इस कोर्स रिगार्डिंग जानकारी लेनी है, मेरे अकॉर्डिंग तो मैं सारे फंडे क्लीयर करते भी किहड़े पेपर वास्ते है, कोई मर्जी पेपर देना होवे, किहड़ा मर्जी सबजैक्ट होवे, तुसी कंप्लीटली इस बैच से डिपेंड हो सकते हो। असी आप खुद इस बैच से इन्नी मेहनत करांगे, बस असी इन्नी मेहनत कर रहे हैं, समझ लो असी पेपर आप ही क्रैक करना होवे, इन्नी शिद्दत दे नाल बच्चों पढ़ाया जाऊगा। अगेन मैं कह रहा अज ते कल दी डेट दे विच ज्वाइनिंग लैके तैयारी करो आपकी स्टार्ट, ठीक है ना। सो इंजॉय करो बच्चो सूफीजम का पार्ट नंबर 1। हाँ जी, सत श्री अकाल बच्चों सारा नूं। सो बहुत ही इंपॉर्टेंट टॉपिक आप अज स्टार्ट करन जा रहे हैं, जो कि ऑलरेडी तुसी गैस कर लिया होगा, तो थंबनेल ते देख भी लिया होगा। एक ऐसा टॉपिक है, अक्सर जो भी बच्चा कोई सिलेबस चकदा जां पुराने पेपर चकदा, उन्होंने ये 3-4 सवाल बड़ा तंग करते हैं। सारी तैयारी मैं कहना एक पासे है, तो यह टॉपिक एक पासे है, इन्नी ज़्यादा डिमांड है बच्चों इस टॉपिक की। सो अज आप इस टॉपिक से बहुत ही तकड़ी अंडरस्टैंडिंग, मतलब कंसैप्चुअल क्लास अज हो जा रही है, रैदर दैन जब आप सिंपल मैं तुम्हें फैक्ट लिखवा दाँ भी सूफीजम आ सूफीजम वो होंगे, ये वली की होंगे, पीर की होंगे, मुरशद की होंगे, खानका की होंगे, दरगाह की होंगे, रैदर दैन सीधा मैं टर्मिनोलॉजी पर जोर देवा, तो सीधा फैक्ट लिखा दाँ भी आ भाई फेमस सूफी संत है, वह गल जी नहीं बननी, गल बेशक दी बन जाए, पेपर सवाल अटैम्प्ट भी हो जाए, बट मैं आप संतुष्टि नहीं होनी कि बच्चे कुछ समझ आया या नहीं आया। सो अज की इस क्लास के आप सारा सूफीजम का बच्चों पहला बैकग्राउंड डिस्कस करना है कि है सूफीजम, इस ये मतलब ये आर्म कितों पैदा हुई। सूफीजम आम तौर पर इस्लाम धर्म की एक लिबरल आर्म कह दें, यह की चीज़ है। अज आप इस टॉपिक को बड़ा ही ब्रीफ तरीके डिस्कस करा, यह सारा बैकग्राउंड समझा, मेरे कहने का मतलब की है इस टॉपिक को लैके तुम 4 बंद खड़ जोगे हो जाओगे भी इन्ना क वधिया आप इस टॉपिक को की है अज समझा, ठीक है ना। तो ज़्यादा टाइम वेस्ट बच्चे फिर आप ना करिए, हूँ आप मैं स्टार्टिंग दस देना चाहना है भी सूफीजम तो भगती मूवमेंट ये दोनों बच्चों कंटैम्पररी होंगे। जो आप सूफीजम तो भगती मूवमेंट की गल करते हैं, दोनों विचकार सिमिलैरिटी की है, ये दोनों एक हिसाब न आप कही धर्म सुधार अंदोलन है, ये धर्म सुधार एक मूवमेंटा ने आपो अपने धर्म के रिफॉर्म लैके आनगियाँ। जो फॉर एग्जाम्पल अपनी भगती मूवमेंट है
ਉਹ ਹਿੰਦੂਇਜ਼ਮ ਦੇ ਵਿੱਚ ਰਿਫਾਰਮ ਲੈ ਕੇ ਆਉਣਗੇ, ਸੁਧਾਰ ਲੈ ਕੇ ਆਉਣਗੇ। ਜਮਾ ਸੇਮ ਸੂਫੀਜ਼ਮ ਵੀ ਕੀ ਹੈ, ਇਸਲਾਮ ਧਰਮ ਦੇ ਵਿੱਚ ਰਿਫਾਰਮ ਲੈ ਕੇ ਆਉਣਗੇ, ਸੁਧਾਰ ਲੈ ਕੇ ਆਉਣਗੇ। ਬਿਕੋਜ਼ ਇਹ ਬਹੁਤ ਹੀ ਧਰਮ ਕੱਟੜ ਹੋ ਚੁੱਕਿਆ, ਇਹ ਆਪਸ ਦੇ ਵਿੱਚ ਖੂਨ ਦੇ ਪਿਆਸੇ ਹੈ, ਇੱਕ ਦੂਜੇ ਨੂੰ ਮਾਰਨ ਲੱਗੇ ਇੱਕ ਮਿੰਟ ਨਹੀਂ ਲਾਉਂਦੇ। ਤਾਂ ਤੀਜੀ ਇੱਕ ਲਿਬਰਲ ਆਰਮ ਪੈਦਾ ਹੋਈ, ਸੂਫੀਜ਼ਮ। ਇਹ ਸਾਰਾ ਮਾਹੌਲ ਆਪਾਂ ਸਮਝਦੇ ਹਾਂ, ਬਟ ਇੱਥੇ ਮੈਂ ਇੱਕ ਵਰਡ ਯੂਜ਼ ਕੀਤਾ ਬੱਚੋ, ਇਸਲਾਮ। ਅਤੇ 99% ਬੱਚਿਆਂ ਨੂੰ ਐਗਜ਼ਾਮੀਨੇਸ਼ਨ ਪੁਆਇੰਟ ਆਫ ਵਿਊ ਲਾ ਲਓ, ਇਸਲਾਮ ਬਾਰੇ ਕੁਛ ਨਹੀਂ ਪਤਾ ਹੁੰਦਾ। ਇਹ ਕਦੋਂ ਪੈਦਾ ਹੋਇਆ, ਜੇ ਫੋਰ ਐਗਜ਼ਾਮਪਲ ਆਪਾਂ ਗੌਤਮ ਬੁੱਧਾ ਜੀ ਹੈ, ਵਰਧਮਾਨ ਮਹਾਵੀਰਾ ਜੀ ਹੈ, ਰਿਸ਼ਭ ਦੇਵ ਹੈ, ਆਪਣੇ 10th ਗੁਰੂ ਤੱਕ ਆਪਾਂ ਸਾਰੀ ਸਿੱਖ ਹਿਸਟਰੀ ਪੜ੍ਹੀ ਜਾਂਦੇ ਹਾਂ। ਸੋ ਬਹੁਤ ਆਪਾਂ ਮਤਲਬ ਗੁਰੂਜ਼ ਦੀ ਪੜ੍ਹਾਈ ਕੀਤੀ ਹੋਈ ਹੈ, ਬਟ ਸਭ ਤੋਂ ਜੇਕਰ ਆਪਾਂ ਘੱਟ ਕੀਤੀ ਹੈ ਤਾਂ ਉਹ ਇਹ ਟੌਪਿਕ ਹੈ। ਤਾਂ ਹੀ ਮੈਂ ਤੁਹਾਨੂੰ ਕਹਿ ਰਿਹਾ ਵੀ ਪਹਿਲਾਂ ਆਪਾਂ ਤਿਆਰ ਕਰਾਂਗੇ ਬੈਕਗਰਾਊਂਡ। ਮੈਂ ਤੁਹਾਨੂੰ ਕਿਹਾ ਸੂਫੀਜ਼ਮ ਕੀ ਹੈ, ਇਸਲਾਮ ਧਰਮ ਦੇ ਵਿੱਚ ਇੱਕ ਰਿਫੋਰਮ ਮੂਵਮੈਂਟ ਹੈ। ਸੋ ਪਹਿਲਾਂ ਆਪਾਂ ਦੇਖਦੇ ਹਾਂ ਵੀ ਇਹ ਧਰਮ ਕਦੋਂ ਪੈਦਾ ਹੋਇਆ, ਕਿਹੜਾ ਇਸ ਧਰਮ ਦਾ ਬੱਚੋ ਮੋਢੀ ਹੈ, ਕਿਹੜੇ ਕਿਹੜੇ ਮੇਨ ਮੇਨ ਆਪਾਂ ਸਾਲ ਯਾਦ ਰੱਖਣੇ ਹੈ, ਵੀ ਇਹਨਾਂ ਦਾ ਮਤਲਬ ਫੇਮਸ ਗੁਰੂ ਕੌਣ ਹੈ। ਫੋਰ ਐਗਜ਼ਾਮਪਲ ਅੱਗੇ ਆਪਾਂ ਖਲੀਫਾਂ ਦੀ ਗੱਲ ਕਰਦੇ ਹਾਂ, ਫਿਰ ਆਪਾਂ ਅੱਗੇ ਕੈਲੀਫਟਸ ਦੀ ਗੱਲ ਕਰਦੇ ਹਾਂ, ਆਪਾਂ ਸਿੱਖ ਜਿਵੇਂ ਮੁਸਲਿਮ ਅੰਪਾਇਰਸ ਦੀ ਗੱਲ ਕਰਦੇ ਹਾਂ, ਹੈ ਨਾ, ਜਿਵੇਂ ਆਪਣੇ ਗੁਰੂਸ ਤੋਂ ਬਾਅਦ ਆਪਣੇ ਸਿੱਖ ਅੰਪਾਇਰ ਸਟੈਬਲਿਸ਼ ਹੋਏ, ਉਵੇਂ ਤਰੀਕੇ ਨਾਲ ਇਹਨਾਂ ਦੇ ਗੁਰੂ ਤੋਂ ਬਾਅਦ ਇੱਥੇ ਖਲੀਫੇ ਆਉਣਗੇ, ਕੈਲੀਫਟ ਸਟੈਬਲਿਸ਼ ਹੋਊਗਾ, ਤੁਸੀਂ ਸੁਣਿਆ ਹੋਊਗਾ ਓਟੋਮੈਨ ਅੰਪਾਇਰ। ਸੋ ਇਹ ਕਾਫੀ ਮਤਲਬ ਇਤਿਹਾਸਿਕ ਕਲਾਸ ਹੋਣ ਜਾ ਰਹੀ ਹੈ। ਸਭ ਤੋਂ ਵੱਡੀ ਗੱਲ ਬੱਚੋ ਕੀ ਹੈ, ਬਹੁਤ ਧਿਆਨ ਨਾਲ ਸੁਣਨੀ ਹੈ, ਵੀ ਜਿਹੜਾ ਇਸਲਾਮ ਧਰਮ ਹੈ ਇਹ ਪੈਦਾ ਹੋਇਆ ਬੱਚੋ ਆਪਣੇ ਅਰੇਬੀਅਨ ਪੈਨਿਨਸੂਲਾ ਦੇ ਵਿੱਚ। ਆਹ ਆਪਣਾ ਅਰੇਬੀਅਨ ਪੈਨਿਨਸੂਲਾ ਹੈ, ਜਿਵੇਂ ਫੋਰ ਐਗਜ਼ਾਮਪਲ ਇੱਥੇ ਆਪਣੀ ਰੈੱਡ ਸੀ ਕਹਿ ਦਈਏ, ਆਹ ਆਪਣਾ ਅਫਰੀਕਾ ਆ ਗਿਆ ਬੱਚੋ, ਇੱਥੇ ਆਪਣੀ ਮੈਡੀਟਰੇਨੀਅਨ ਸੀ ਹੈ, ਉੱਪਰ ਆਪਣਾ ਯੂਰਪ ਆ ਗਿਆ। ਸੋ ਇੱਧਰ ਵੀ ਪਾਣੀ ਹੈ, ਇੱਧਰ ਵੀ ਪਾਣੀ ਹੈ, ਇੱਧਰ ਵੀ ਪਾਣੀ ਹੈ। ਇੱਧਰ ਆਪਾਂ ਜੇ ਗਾਹਾਂ ਦੇਖੀਏ ਤਾਂ ਇੱਥੇ ਮੰਨ ਲਓ ਆਪਣਾ ਇੰਡੀਆ ਆ ਗਿਆ, ਠੀਕ ਹੈ ਨਾ। ਇੱਕ ਓਵਰ ਵੀ ਆਪਾਂ ਲੈ ਰਹੇ ਹਾਂ ਵੀ ਇਸਲਾਮ ਧਰਮ ਕਦੋਂ ਅਤੇ ਕਿੱਥੇ ਪੈਦਾ ਹੋਇਆ। ਕਾਪੀ ਪੈਨ ਨਾਲ ਚੱਕਣ ਦੀ ਲੋੜ ਨਹੀਂ, ਧਿਆਨ ਨਾਲ ਸੁਣਨਾ। ਇਸਲਾਮ ਧਰਮ ਬੱਚੋ ਕਹਿੰਦੇ ਪੈਦਾ ਹੋਇਆ ਅਰੇਬੀਅਨ ਪੈਨਿਨਸੂਲਾ ਦੇ ਵਿੱਚ। ਸਭ ਤੋਂ ਵੱਡੀ ਗੱਲ ਕੀ ਹੈ, ਇਸ ਧਰਮ ਦੇ ਪਿੱਛੇ ਕਿਹਾ ਜਾਂਦਾ ਹੈ ਵੀ ਇੱਕ ਇਕਨੋਮਿਕ ਥਿਊਰੀ ਵੀ ਹੈ। ਉਹ ਇਕਨੋਮਿਕ ਥਿਊਰੀ ਕੀ ਹੈ, ਬਹੁਤ ਧਿਆਨ ਨਾਲ ਸੁਣਨਾ। ਪੈਨਿਨਸੂਲਾ ਆਪਣਾ ਕਿਹੜਾ ਬੱਚੋ, ਅਰੇਬੀਅਨ ਪੈਨਿਨਸੂਲਾ ਸਾਊਦੀ ਅਰੇਬੀਆ। ਸਾਊਦੀ ਅਰੇਬੀਆ ਸਾਰੇ ਬੱਚਿਆਂ ਨੇ ਮੁਲਕ ਸੁਣਿਆ ਹੋਇਆ, ਕੁਛ ਅੱਕ ਵਾਲੀ ਗੱਲ ਨਹੀਂ। ਸਾਊਦੀ ਅਰੇਬੀਆ ਦੇ ਵਿੱਚ ਜਾਂ ਆਪਣਾ ਇਹ ਸਾਰਾ ਅਰੇਬੀਅਨ ਪੈਨਿਨਸੂਲਾ ਦੇ ਵਿੱਚ ਨਿੱਕੇ ਨਿੱਕੇ ਕਬੀਲੇ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਕਬੀਲੇ ਹੈ, ਜਿਹਨੂੰ ਬੱਚੋ ਆਪਾਂ ਕੀ ਬੋਲਦੇ ਹਾਂ, ਟ੍ਰਾਈਬਸ, ਜਿਹਨੂੰ ਆਪਾਂ ਕੀ ਬੋਲਦੇ ਹਾਂ, ਟ੍ਰਾਈਬਸ ਕਹਿ ਦਿੰਦੇ ਹਾਂ। ਬਹੁਤ ਜ਼ਿਆਦਾ ਇੱਥੇ ਕਬੀਲੇ ਹੈ, ਪਰ ਚੱਕਰ ਕੀ ਹੈ, ਦੁਨੀਆਂ ਭਰ ਦਾ ਜਿਹੜਾ ਵਪਾਰ ਹੈ ਉਹਨਾਂ ਸਮਿਆਂ ਦੇ ਵਿੱਚ ਪਾਣੀ ਰਾਹੀਂ ਹੁੰਦਾ, ਅਤੇ ਓਵਰ 90% ਵਪਾਰ ਅਰੇਬੀਅਨ ਪੈਨਿਨਸੂਲਾ ਨੂੰ ਕ੍ਰੋਸ ਕਰਕੇ ਟੱਪਦਾ। ਮਤਲਬ ਫੋਰ ਐਗਜ਼ਾਮਪਲ ਪੋਰਟ ਸਿਟੀਆਂ, ਮੰਨ ਲਓ ਇੱਥੇ ਪੋਰਟ ਸਿਟੀ ਹੈ, ਇੱਥੇ ਪੋਰਟ ਸਿਟੀ ਹੈ, ਇੱਥੇ ਪੋਰਟ ਸਿਟੀ ਹੈ, ਇੱਧਰ ਆਪਣਾ ਸਾਰਾ ਬੱਚੋ ਸਾਊਥ ਈਸਟ ਏਸ਼ੀਆ ਹੋ ਗਿਆ, ਚਾਈਨਾ ਵਪਾਰ ਹੋ ਗਿਆ, ਵੀ ਉਹਨਾਂ ਨੇ ਕ੍ਰੋਸ ਜੇ ਲੈਂਡ ਰਾਹੀਂ ਕਰਨਾ ਫਿਰ ਵੀ ਇੱਥੋਂ ਦੀ ਕਰਨਾ, ਪਾਣੀ ਰਾਹੀਂ ਕਰਨਾ ਫਿਰ ਵੀ ਇੱਥੋਂ ਦੀ ਕਰਨਾ। ਸੋ ਦੁਨੀਆਂ ਭਰ ਦਾ ਵਪਾਰ ਚੱਲੀ ਜਾਂਦਾ, ਬਟ ਅਨਫੋਰਚੁਨੇਟਲੀ ਇੱਥੋਂ ਦੇ ਲੋਕ ਜਮਾਂ ਹੀ ਨੰਗ ਹੈ। ਨੰਗ ਬੋਲੇ ਤੋਂ ਨੰਗ ਭੂਤਨੀ ਤੰਗ ਹੈ, ਵੀ ਮਰੇ ਕਹਿਣ ਦਾ ਸਮਝ ਗਏ, ਵੀ ਉਹ ਸਾਰੇ ਵਪਾਰ ਦਾ ਇਹਨਾਂ ਟ੍ਰਾਈਬਸ ਨੂੰ 1% ਵੀ ਫਾਇਦਾ ਨਹੀਂ। ਕਾਰਨ, ਬਿਕੋਜ਼ ਇਹਨਾਂ ਦੀ ਆਪਸ 'ਚ ਨਹੀਂ ਬਣਦੀ, ਇਹ ਟ੍ਰਾਈਬਾਂ ਇੱਕ ਦੂਜੇ ਨੂੰ ਮਤਲਬ ਕੁੱਟਦੀਆਂ, ਵੜਦੀਆਂ, ਮਾਰਦੀਆਂ, ਜੁੰਡੋ ਜੁੰਡੀ, ਡਾਂਗੋ ਸੁੱਟੀ ਹੋਈ ਜਾਂਦੀ ਹੈ। ਸੋ ਇਹ ਟ੍ਰਾਈਬਸ ਇੱਕ ਇੱਕ ਮੰਚ 'ਤੇ ਲਿਆਉਣੀਆਂ ਜ਼ਰੂਰੀ ਹੈ, ਤਾਂ ਜੋ ਇਹ ਸਾਰਾ ਦੁਨੀਆਂ ਭਰ ਦਾ ਵਪਾਰ ਕੰਟਰੋਲ ਕਰਨ ਅਤੇ ਆਪਦੀ ਜ਼ਿੰਦਗੀ ਨੂੰ ਕੀ ਹੈ, ਫਲਰਿਸ਼ ਕਰਨ, ਵਧੀਆ ਆਪਦੇ ਦੇਸ਼ ਨੂੰ ਵਧੀਆ ਇੱਕ ਵੈਲਫੇਅਰ ਕੰਟਰੀ ਬਣਾਉਣ, ਸ਼ਾਂਤਮਈ ਮਾਹੌਲ ਬਣਾਉਣ। ਸੋ ਇੱਥੇ ਫਿਰ ਇੱਕ ਬੰਦਾ ਆ ਰਿਹਾ ਜਿਹਨੂੰ ਬੱਚੋ ਆਪਾਂ ਬੋਲਦੇ ਹਾਂ ਪ੍ਰੋਫਿਟ ਮੁਹੰਮਦ। ਸੋ ਪ੍ਰੋਫਿਟ ਮੁਹੰਮਦ ਦਾ ਮੇਨ ਕੰਸੈਪਟ ਕੀ ਹੈ, ਵੀ ਜੋ ਇਹ ਸਾਰੇ ਇੱਥੇ ਲੋਕ ਵੱਸਦੇ ਹੈ, ਵੀ ਇਹ ਸਾਰੇ ਆਪਾਂ ਨੂੰ ਇੱਕ ਮੰਚ 'ਤੇ ਲਿਆਉਣ ਦੀ ਲੋੜ ਹੈ, ਬਿਕੋਜ਼ ਸਾਰੇ ਵਪਾਰ ਦਾ ਫਾਇਦਾ ਇੱਕ ਜਿਊਸ ਆਪਣੇ ਹੋ ਗਏ, ਕ੍ਰਿਸਚਨ ਹੋ ਗਏ, ਉਹੀ ਫਾਇਦਾ ਉਠਾ ਰਹੇ ਹੈ, ਉਹੀ ਰਿਚ ਬਣੀ ਜਾਂਦੇ ਹੈ, ਉਹੀ ਦੁਨੀਆਂ 'ਤੇ ਕਬਜ਼ੇ ਕਰੀ ਜਾਂਦੇ ਹੈ, ਉਹੀ ਵਪਾਰ ਕਰੀ ਜਾਂਦੇ ਹੈ, ਅਤੇ ਲੋ ਜਨਤਾ ਮਾਂਝੀ ਪਈ ਹੈ, ਅਰੇਬੀਅਨ ਪੈਨਿਨਸੂਲੇ ਮਾਂਝਾ ਪਿਆ, ਜਿਹਨਾਂ ਦੇ ਆਲੇ ਦੁਆਲੇ ਵਪਾਰ ਹੋਈ ਜਾਂਦਾ, ਸਾਰਾ ਮਾਲ ਪੱਤਾ ਇੱਥੋਂ ਟੱਪਦਾ, ਕਮਾਲ ਦੀ ਗੱਲ ਤਾਂ ਹੈ ਨਾ। ਸੋ ਪ੍ਰੋਫਿਟ ਮੁਹੰਮਦ ਨੇ ਬੜਾ ਡੂੰਘਾ ਸੋਚਿਆ। ਸੋ ਪ੍ਰੋਫਿਟ ਮੁਹੰਮਦ ਸਾਹਿਬ ਨੇ ਕੀ ਸੋਚਿਆ, ਵੀ ਇਹ ਸਾਰੀਆਂ ਟ੍ਰਾਈਬਸ ਇੱਕ ਮੰਚ 'ਤੇ ਲਿਆਉਣੀਆਂ ਜ਼ਰੂਰੀ ਹੈ। ਸੋ ਇੱਕ ਮੰਚ 'ਤੇ ਲਿਆਉਣ ਦੇ ਲਈ ਉਹਨਾਂ ਨੇ ਫਿਰ ਕਹਿੰਦੇ ਭਗਤੀ ਸਟਾਰਟ ਕਰੀ। ਹੁਣ ਥੋੜ੍ਹਾ ਆਪਾਂ ਇਹਨੂੰ ਇੱਕ ਰਿਲੀਜੀਅਸ ਟੱਚ ਦੇਣ ਜਾ ਰਹੇ ਹਾਂ, ਹੁਣ ਧਿਆਨ ਨਾਲ ਸੁਣਨਾ। ਸੋ ਉਹਨਾਂ ਨੇ ਸੋਚਿਆ ਵੀ ਇੱਕ ਮੰਚ 'ਤੇ ਲਿਆਉਣ ਦਾ ਇੱਕੋ ਇੱਕ ਸਾਧਨ ਹੈ, ਵੀ ਕਿਉਂ ਨਾ ਫਿਰ ਆਪਾਂ ਇੱਕ ਧਰਮ ਸਟਾਰਟ ਕਰੀਏ। ਇਹ ਤਾਂ ਮੈਂ ਕਹਿ ਰਿਹਾ ਇਹਦੇ ਪਿੱਛੇ ਇੱਕ ਇਕਨੋਮਿਕ ਥਿਊਰੀ ਹੈ, ਇਹ ਆਪਾਂ ਪਹਿਲਾਂ ਇਕਨੋਮਿਕ ਥਿਊਰੀ ਆਪਾਂ ਡਿਸਕਸ ਕੀਤੀ ਹੈ, ਹੁਣ ਆਪਾਂ ਸਿਧਾਉਣੀ ਹੈ। ਸੋ ਪ੍ਰੋਫਿਟ ਮੁਹੰਮਦ ਸਾਹਿਬ ਜਿਹਨਾਂ ਜਨਮ ਬੱਚੋ 570 ਦੇ ਵਿੱਚ ਹੋਇਆ ਸੀ, ਉਹ ਸਾਰੇ ਪੁਆਇੰਟ ਆਪਣੇ ਲਿਖੇ ਹੋਏ ਹੈ, ਉਹ ਸਾਰੇ ਪੁਆਇੰਟ ਆਪਣੇ ਲਿਖੇ, ਬੇਚਿੰਤ ਹੋ ਜਾਓ। ਜੇ ਕਹੋ ਤਾਂ ਮੈਂ ਕਰੀ ਪੜ੍ਹ ਹੀ ਦਿੰਦਾ ਵੀ ਰਾਈਸ ਆਫ ਇਸਲਾਮ। ਚਲੋ ਮਾੜਾ ਪਹਿਲਾਂ ਮੈਂ ਇੱਕ ਸਲਾਈਡ ਪੜ੍ਹ ਦਿੰਦਾ, ਫਿਰ ਤੁਹਾਨੂੰ ਕੰਫਰਟੇਬਲ ਜੇ ਤੁਸੀਂ ਫੀਲ ਹੋ ਜਾਓਗੇ। ਸੁਣਾ ਲੱਗੂ ਵੀ ਸਰ ਬੋਲੀ ਜਾਂਦਾ ਕੋਈ ਸਮਝ ਨਹੀਂ ਆ ਰਿਹਾ।
ਰਾਈਸ ਆਫ ਇਸਲਾਮ ਦੀ ਗੱਲ ਕਰਨੀ ਹੈ ਬੱਚੋ, ਇਹਨਾਂ ਦੇ ਫਾਊਂਡਰ ਕੌਣ ਹੈ? ਪ੍ਰੋਫਿਟ ਮੁਹੰਮਦ, ਜਿਹਨੂੰ ਆਪਾਂ ਸ਼ਾਰਟ ਦੇ ਵਿੱਚ ਮੁਹੰਮਦ ਸਾਹਿਬ ਕਹਿ ਦਿੰਦੇ ਹਾਂ। ਬੋਰਨ ਇਨ 570 AD ਕਿੱਥੇ ਬੱਚੋ? ਮੱਕਾ ਦੇ ਵਿੱਚ। ਮੱਕਾ ਕਿੱਥੇ ਹੈ? ਸਾਊਦੀ ਅਰੇਬੀਆ। ਅੱਜ ਆਪਾਂ 4 ਸਾਲ ਕਰਾਂਗੇ, 570, 610, 622, 632, ਸਮਝੇ ਮੇਰੀ ਗੱਲ? ਸੋ ਸਭ ਤੋਂ ਵੱਡੀ ਗੱਲ ਕੀ ਹੈ, 570 AD ਚ ਮੱਕਾ ਦੇ ਵਿੱਚ ਸਾਊਦੀ ਅਰੇਬੀਆ ਦੇ ਵਿੱਚ ਪ੍ਰੋਫਿਟ ਮੁਹੰਮਦ ਸਾਹਿਬ ਦਾ ਜਨਮ ਹੋਇਆ। ਸੋ ਉੱਥੇ ਮੱਕਾ ਦੇ ਵਿੱਚ ਹੀ, ਮਤਲਬ ਉੱਥੇ ਸਾਊਦੀ ਅਰੇਬੀਆ ਦੇ ਵਿੱਚ ਇੱਕ ਗੁਫਾ, ਇੱਕ ਕੀ ਉੱਥੇ ਗੁਫਾ, ਉਸ ਗੁਫਾ ਦਾ ਨਾਮ ਕੀ ਹੈ? ਹੀਰਾ ਕੇਵ। ਕੇਵ ਦਾ ਮਤਲਬ ਗੁਫਾ ਹੁੰਦਾ। ਸੋ ਇਸ ਗੁਫਾ ਦੇ ਵਿੱਚ ਕਈ ਕਈ ਮਤਲਬ ਘੰਟਿਆਂ ਦੇ ਘੰਟੇ, ਦਿਨਾਂ ਦੇ ਦਿਨ, ਸਾਲਾਂ ਦੇ ਸਾਲ, ਇਹ ਫਿਰ ਕਹਿੰਦੇ ਪ੍ਰੋਫਿਟ ਮੁਹੰਮਦ ਸਾਹਿਬ ਉੱਥੇ ਭਗਤੀ ਦੇ ਵਿੱਚ ਲੀਨ ਹੋਏ ਰਹਿੰਦੇ। ਫਿਰ ਕਹਿੰਦੇ ਇੱਕ ਦਿਨ ਅਚਾਨਕ ਜਦੋਂ ਕਹਿੰਦੇ ਪ੍ਰੋਫਿਟ ਮੁਹੰਮਦ ਸਾਹਿਬ ਇਸ ਗੁਫਾ ਦੇ ਵਿੱਚੋਂ ਬਾਹਰੋਂ ਆਏ ਤਾਂ ਉਹਨਾਂ ਦੇ ਹੱਥ ਦੇ ਵਿੱਚ ਇੱਕ ਪੁਸਤਕ ਪਾਈ ਗਈ ਤੇ ਉਸ ਪੁਸਤਕ ਨੂੰ ਨਾਮ ਦਿੱਤਾ ਪ੍ਰੋਫਿਟ ਮੁਹੰਮਦ ਸਾਹਿਬ ਨੇ ਕੁਰਾਨ। ਤੇ ਇਹਨਾਂ ਨੇ ਬਾਹਰ ਆ ਕੇ ਸੰਦੇਸ਼ ਦਿੱਤਾ। ਇੱਥੇ ਮੈਂ ਇੱਕ ਵਰਡ ਯੂਜ਼ ਕਰਨ ਜਾ ਰਿਹਾ, ਜਿਹੜਾ ਕਿ ਪੇਪਰਾਂ ਸਵਾਲ ਹੈ। ਇੱਥੇ ਉਹਨਾਂ ਨੇ ਲੋਕਾਂ ਨੂੰ ਬਾਹਰ ਆ ਕੇ ਸੰਦੇਸ਼ ਦਿੱਤਾ, ਕਹਿੰਦਾ ਅੱਜ ਮੈਨੂੰ ਇਹ ਪੁਸਤਕ ਅੱਲਾ ਨੇ, ਮੈਂ ਵਰਡ ਬੋਲ ਰਿਹਾ ਅੱਲਾ, ਬਿਕੋਜ਼ ਇਸਲਾਮ ਧਰਮ ਦੇ ਵਿੱਚ ਇੱਕੋ ਇੱਕ ਈਸ਼ਵਰ ਨੂੰ ਮੰਨਿਆ ਜਾਂਦਾ ਹੈ। ਸਾਰੇ ਬੱਚੇ ਧਿਆਨ ਨਾਲ ਸੁਣ ਲਓ, ਇਸਲਾਮ ਧਰਮ ਦੇ ਵਿੱਚ ਇੱਕੋ ਇੱਕ ਈਸ਼ਵਰ ਨੂੰ ਮੰਨਿਆ ਜਾਂਦਾ ਹੈ, ਜਿਹਨੂੰ ਬੱਚੋ ਆਪਾਂ ਅਰਬੀ ਭਾਸ਼ਾ ਦੇ ਵਿੱਚ, ਬਹੁਤ ਧਿਆਨ ਨਾਲ ਸੁਣਨਾ, ਸਿੱਧਾ ਪੇਪਰ ਦਾ ਸਵਾਲ ਹੈ, ਜਿਹਨੂੰ ਆਪਾਂ ਬੱਚੋ ਅਰਬੀ ਭਾਸ਼ਾ ਦੇ ਵਿੱਚ ਅੱਲਾ ਕਹਿੰਦੇ ਹੈ ਤੇ ਫਾਰਸੀ ਭਾਸ਼ਾ ਦੇ ਵਿੱਚ ਖੁਦਾ ਕਹਿੰਦੇ ਹੈ। ਮੈਂ ਦੁਬਾਰਾ ਰਿਪੀਟ ਕਰ ਦਿੰਦਾ, ਫਾਰਸੀ ਮਤਲਬ ਤੋਂ ਪਰਸ਼ੀਅਨ, ਇਸ ਭਾਸ਼ਾ ਦੇ ਵਿੱਚ ਜੋ ਖੁਦਾ ਕਹਿ ਦਿੰਦੇ ਹੈ ਤੇ ਅਰਬੀ ਭਾਸ਼ਾ ਦੇ ਵਿੱਚ ਅੱਲਾ ਕਹਿ ਦਿੰਦੇ ਹੈ। ਸੋ ਇੱਥੇ ਇਹਨਾਂ ਨੇ ਫਿਰ ਕੀ ਕਿਹਾ, ਪ੍ਰੋਫਿਟ ਮੁਹੰਮਦ ਸਾਹਿਬ ਜਦੋਂ ਗੁਫਾ ਚੋਂ ਬਾਹਰ ਆਏ, ਕਹਿੰਦਾ ਅੱਜ ਅੱਲਾ ਨੇ, ਕਹਿੰਦੇ ਜੀ ਅੱਜ ਅੱਲਾ ਨੇ ਆਪਦੇ ਇੱਕ ਫਰਿਸ਼ਤਾ ਜਬਰਾਇਲ ਨੂੰ ਮੇਰੇ ਕੋਲ ਇਹ ਪੁਸਤਕ ਲੈ ਕੇ ਭੇਜਿਆ ਵੀ ਜਾ ਇਸ ਪੁਸਤਕ ਦਾ ਦੁਨੀਆ ਦੇ ਵਿੱਚ ਪ੍ਰਚਾਰ ਕਰ। ਸਮਝੇ ਹੋ ਮੇਰੀ ਗੱਲ? ਸੋ ਕੁੱਲ ਮਿਲਾ ਕੇ ਜਿਵੇਂ ਸੇਮ ਚੀਜ਼ ਹੈ ਵੀ ਇਹਨਾਂ ਨੇ ਗਿਆਨ ਪ੍ਰਾਪਤੀ ਕੀਤੀ, ਜਿਵੇਂ ਆਪਾਂ ਬੋਧ ਗਿਆ ਦੇ ਵਿੱਚ ਦੇਖਿਆ ਗੌਤਮ ਬੁੱਧਾਂ ਨੇ ਗਿਆਨ ਪ੍ਰਾਪਤੀ ਕੀਤੀ, ਵਿਸ਼ਾਲੀ 'ਚ ਆਪਾਂ ਦੇਖਿਆ ਵਰਧਮਾਨ ਮਹਾਵੀਰਾ ਜੀ ਨੇ ਗਿਆਨ ਪ੍ਰਾਪਤੀ ਕੀਤੀ। ਸਮਝ ਲਓ ਆਪਾਂ ਉਹੀ ਟੱਚ ਦੇ ਰਹੇ ਹਾਂ ਆਪਾਂ ਰਾਈਸ ਆਫ ਇਸਲਾਮ ਦੇ ਵਿੱਚ। ਸੋ ਇਹਨਾਂ ਨੇ ਬੱਚੋ ਗਿਆਨ ਪ੍ਰਾਪਤੀ ਕਦੋਂ ਕਿੱਥੇ ਕੀਤੀ ਹੈ? ਸਮਝ ਕੇ ਹੋਵਾਂਗੇ ਆਪਾਂ, ਹੀ ਗੋਟ ਅਨਲਾਈਟਨਮੈਂਟ, ਮਤਲਬ ਗਿਆਨ ਪ੍ਰਾਪਤੀ ਕਦੋਂ ਤੇ ਕਿੱਥੇ ਕੀਤੀ? ਆਪਾਂ ਟਿਕ ਲਾਵਾਂਗੇ 610 ਦੇ ਵਿੱਚ ਇਨ ਮੱਕਾ। ਮੱਕਾ ਕਿੱਥੇ ਹੈ? ਹੀਰਾ ਕੇਵ। ਸੋ ਕੁੱਲ ਮਿਲਾ ਕੇ ਇੱਕ ਆਪਾਂ ਕਹਿ ਦਈਏ ਇੱਕ ਵੀ ਨਵਾਂ ਸੈਕਟ ਸਟਾਰਟ ਹੋਣ ਜਾ ਰਿਹਾ ਹੈ ਅਰੇਬੀਅਨ ਪੈਨਿਨਸੂਲਾ ਦੇ ਵਿੱਚ। ਸੋ ਜਿਵੇਂ ਜਿਵੇਂ ਇਹ ਲੋਕ ਮਤਲਬ ਫੋਲੋ ਕਰਦੇ ਗਏ, ਜਿਵੇਂ ਜਿਵੇਂ ਲੋਕ ਫੋਲੋ ਕਰਦੇ ਗਏ, ਇਹ ਇਸਲਾਮ ਧਰਮ ਵਿੱਚੋਂ ਪੂਰਾ ਸਟੈਬਲਿਸ਼ ਹੋਣ ਲੱਗ ਗਿਆ। ਦੇਖਦੇ ਦੇਖਦੇ ਮਤਲਬ ਹਲੇ ਸਾਲ ਕਿਹੜੇ, ਮੈਂ ਕਹਿੰਦਾ ਮਹੀਨਿਆਂ ਦੇ ਵਿੱਚ ਹੀ ਇਹਨਾਂ ਨੇ ਪੂਰੀ ਪਾਪੂਲੈਰਿਟੀ ਗੇਨ ਕਰ ਲਈ। ਕਿਆ ਬਾਤ ਹੈ! ਤੇ ਜਦੋਂ ਕੋਈ ਫਿਰ ਨਵਾਂ ਬੰਦਾ ਵਿੱਚੋਂ ਪੈਦਾ ਹੋ ਕੇ ਪਾਪੂਲੈਰਿਟੀ ਗੇਨ ਕਰਦਾ ਤਾਂ ਫਿਰ ਸਾੜਾ ਤਾਂ ਹੁੰਦਾ ਹੀ ਹੈ, ਦੁਸ਼ਮਣੀਆਂ ਤਾਂ ਪੈਦਾ ਹੁੰਦੀਆਂ ਹੀ ਹੈ। ਬਸ ਫਿਰ ਇੱਥੇ ਇਹੀ ਦੇਖਣ ਨੂੰ ਮਿਲਿਆ, ਜਿਹੜੇ ਫਿਰ ਇਹ ਸਾਰੇ ਅਰਬ ਸਾਗਰ ਦੇ ਵਿੱਚ ਆਪਾਂ ਦੇਖੀਏ ਅਰੇਬੀਅਨ ਸੀ ਦੇ ਵਿੱਚ ਜਿਊਸ ਤੇ ਕ੍ਰਿਸਚੀਅਨ ਫਾਇਦਾ ਠਾਰ ਰਹੇ ਸੀ, ਇਹ ਫਿਰ ਸੜ ਗਏ ਪ੍ਰੋਫਿਟ ਮੁਹੰਮਦ ਸਾਹਿਬ ਤੋਂ। ਇਹ ਇੰਨਾ ਭੈੜਾ ਸੜੇ, ਇਹਨਾਂ ਨੇ ਮਤਲਬ ਉੱਥੇ ਇਹਦੀ ਵਿਰੋਧਤਾ ਕਰਾਉਣੀ ਸਟਾਰਟ ਕਰਤੀ ਵੀ ਇਹ ਆਪਾਂ ਨੂੰ ਮਤਲਬ ਕੀ ਹੈ, ਜਿਵੇਂ ਪੰਜਾਬੀ 'ਚ ਆਪਾਂ ਕਹਿ ਦਈਏ ਵੀ ਇਹ ਠੱਗ ਹੈ, ਇਹ ਫਲਾਨਾ, ਇਹ ਢੌਂਕਾ, ਇਹ ਆ ਵੋ ਹੈ, ਭੰਡਣਾ ਸਟਾਰਟ ਕਰਤਾ। ਕਿਉਂ? ਵੀ ਇਹ ਬੰਦਾ ਆਪਣਾ ਵਪਾਰ ਠੱਪ ਕਰ ਦੂਗਾ, ਇਹ ਬੰਦਾ ਲੋਕ ਮਗਰ ਲਾਈ ਤਾਂ ਜਾਂਦਾ ਹੈ ਤੇ ਲੋਕ ਇਹਨੇ ਆਪਦੇ ਮਗਰ ਲਾ ਲੈਂਦੇ ਹੈ, ਵੀ ਜੋ ਸਾਰਾ ਮੁਲਕ, ਸਾਰੀ ਇਹ ਟੈਰੀਟਰੀ ਇੱਕ ਮੰਚ ਤੇ ਆ ਗਈ, ਆਪਣਾ ਦੁਆਲਾ ਕੱਢ ਦੇਣਗੇ, ਭੰਬੜਾ ਭੂੰ ਹੋ ਜੂ ਆਪਣੇ ਕਾਰੋਬਾਰ ਦਾ। ਸੋ ਇਹਨਾਂ ਨੇ ਜਾਣ ਕੇ ਵਿਰੋਧਤਾ ਕਰਾਉਣੀ ਸਟਾਰਟ ਕਰਵਾਤੀ, ਇੰਨੀ ਕੁ ਵਿਰੋਧਤਾ ਕਰਵਾਈ ਇਹਨਾਂ ਨੇ ਪ੍ਰੋਫਿਟ ਮੁਹੰਮਦ ਸਾਹਿਬ ਨੂੰ ਮੱਕਾ ਤੋਂ ਬਾਹਰ ਕਢਾਤਾ। ਹੁਣ ਧਿਆਨ ਨਾਲ ਸੁਣਨਾ, ਆਹ ਦੇਖੋ, ਬਟ ਇਸ ਟੀਚਿੰਗਸ, ਜਿਹੜੀ ਪੁੱਛਿਆ ਇਹਨਾਂ ਦੀ ਟੀਚਿੰਗ ਆ ਪ੍ਰੋਫਿਟ ਮੁਹੰਮਦ ਸਾਹਿਬ ਦੀ, ਇਹਦਾ ਮੇਡ ਦਾ ਵੈਲਥੀ ਪੀਪਲ ਆਫ ਮੱਕਾ ਹਿਜ਼ ਐਨਮੀ, ਜਿਹੜੇ ਫਿਰ ਮੱਕਾ ਦੇ ਅਮੀਰ ਵਪਾਰੀ ਹੈ ਉਹ ਸੜ ਗਏ, ਉਹ ਮੱਚ ਗਏ, ਜਦੋਂ ਜੰਬ ਹੀ ਖੜਾ ਹੋ ਗਿਆ ਵੀ ਆਹ ਕੀ ਨਵੀਂ ਮਤਲਬ ਕੰਮ ਚੱਲ ਪਿਆ, ਕਮਾਲ ਹੀ ਹੋ ਗਿਆ ਜਮਾ। ਜਿਹਦੇ ਕਰਕੇ ਹੁਣ ਸਾਰੇ ਪੁਆਇੰਟ ਪੇਪਰਾਂ ਧਿਆਨ ਨਾਲ ਸੁਣਿਆ, ਦੇਅਰ ਫੋਰ ਹੀ ਮਾਈਗ੍ਰੇਟਡ ਟੂ ਮਦੀਨਾ ਇਨ 622। ਸੋ ਸਾਰੇ ਸਾਲ ਸਮਝ ਗਏ, 570, 610, ਫਿਰ ਆਪਣਾ 622, ਤੇ ਇਸੇ ਵਿਜ਼ਿਟ ਨੂੰ। ਸੋ ਗੁਰੂ ਜੀ ਆਪਣੇ ਆਪਣੇ ਪ੍ਰੋਫਿਟ ਮੁਹੰਮਦ ਸਾਹਿਬ ਕਿੱਥੇ ਸੀ ਪਹਿਲਾਂ? ਮੱਕਾ। ਇਹ ਕਿੱਥੇ ਚਲੇ ਗਏ? ਮਦੀਨਾ। ਸੋ ਅੱਜ ਤੁਸੀਂ ਇਹ ਦੋਨੇ ਅੱਖਰ ਇਕੱਠੇ ਪੜ੍ਹਦੇ ਹੈ, ਮੱਕਾ ਤੇ ਮਦੀਨਾ। ਅੱਜ ਮੁਸਲਮਾਨਾਂ ਵਾਸਤੇ ਇਹ ਸਭ ਤੋਂ ਦੋ ਪਵਿੱਤਰ ਸਥਾਨ ਹੈ, ਜਿਵੇਂ ਆਪਣੇ ਸਿੱਖਾਂ ਵਾਸਤੇ ਨਨਕਾਣਾ ਸਾਹਿਬ ਤੇ ਗੋਲਡਨ ਟੈਂਪਲ ਕਹਿ ਲਓ, ਜਾਂ ਆਪਾਂ ਵਿਸ਼ਵਨਾਥ ਮੰਦਿਰ ਜਵਾਲਾਮੁਖੀ ਟੈਂਪਲ ਕਹਿ ਲਓ, ਆਪਾਂ ਹਰ ਧਰਮ ਦੇ ਮਤਲਬ ਕੋਈ ਨਾ ਕੋਈ ਇੰਪੋਰਟੈਂਟ ਸਾਈਟਸ ਹੈਗੀਆਂ। ਸੋ ਮੁਸਲਮਾਨਾਂ ਦੇ ਵਿੱਚ ਬੱਚੋ ਕਿਹੜੇ? ਇਸਲਾਮ ਧਰਮ ਦੇ ਵਿੱਚ ਇਹ ਦੋਨੇ ਪਵਿੱਤਰ ਸਥਾਨ ਹੈ। ਸੋ ਮੱਕਾ ਤੋਂ ਇਹ ਕਿੱਥੇ ਚਲੇ ਗਏ? ਮਦੀਨਾ।
ਜਿਸ ਨੂੰ ਆਪਾਂ ਕੀ ਕਹਿੰਦੇ ਆ ਵਿਚ ਵਾਸ ਦਾ ਸਟਾਰਟਿੰਗ ਪੁਆਇੰਟ ਆਫ ਮੁਸਲਿਮ ਕੈਲੰਡਰ ਇੱਕ ਹੋਰ ਸਿਰੇ ਦਾ ਪੁਆਇੰਟ ਆ ਗਿਆ ਸਿੱਧਾ ਪੁੱਛਣਗੇ ਮੁਸਲਿਮ ਕੈਲੰਡਰ ਸਟਾਰਟ ਕਦੋਂ ਹੋਇਆ ਤਾਂ ਆਪਾਂ ਟਿਕ ਲਾਵਾਂਗੇ 622 ਇਹ ਕਿਹੜਾ ਸਾਲ ਆ ਬੱਚੋ ਆਪਾਂ ਟਿਕ ਲਾਵਾਂਗੇ ਜਿਹੜੇ ਸਾਲ ਪ੍ਰੋਫਿਟ ਮੁਹੰਮਦ ਸਾਹਿਬ ਨੇ ਮੱਕਾ ਤੋਂ ਮਦੀਨਾ ਸ਼ਿਫਟ ਕੀਤਾ ਤੇ ਇਸੇ ਜਰਨੀ ਨੂੰ ਕੀ ਕਿਹਾ ਜਾਂਦਾ ਹਿਜਰਾ ਜਾਂ ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਮੁਸਲਿਮ ਕੈਲੰਡਰ ਨੂੰ ਆਪਾਂ ਹਿਜਰੀ ਸੰਵਾਤ ਵੀ ਕਹਿ ਦਿੰਦੇ ਹਾਂ ਮੁਸਲਿਮ ਕੈਲੰਡਰ ਨੂੰ ਆਪਾਂ ਬੱਚੋ ਹਿਜਰੀ ਸੰਵਾਤ ਵੀ ਕਹਿ ਦਿੰਦੇ ਹਾਂ ਹਿਜਰੀ ਸੰਵਾਤ ਸਮਝ ਗਏ ਹਿਜਰੀ ਸੰਵਾਤ ਜਿਵੇਂ ਆਪਣਾ ਵਿਕਰਮ ਸੰਵਾਤ ਹੈ ਵਿਕਰਮ ਐਰਾ ਸਾਕਾ ਐਰਾ ਉਹ ਪੜ੍ਹਦੇ ਹੁੰਦੇ ਆਪਾਂ ਉਹ ਕਦੋਂ ਕਦੋਂ ਸਟਾਰਟ ਹੋਏ ਹੈ ਉਵੇਂ ਆਪਾਂ ਇਹ ਯਾਦ ਰੱਖਣਾ ਸੋ ਮੁਸਲਿਮ ਕੈਲੰਡਰ ਜਾਂ ਹਿਜਰੀ ਹਿਜਰਾ ਵਰਡ ਹਿਜਰਾ ਵਰਡ ਵੀ ਇੱਕ ਅਰਬੀ ਭਾਸ਼ਾ ਦਾ ਵਰਡ ਹੈ ਜਿਹਨੂੰ ਆਪਾਂ ਅੰਗਰੇਜ਼ੀ 'ਚ ਪਤਾ ਕੀ ਬੋਲਦੇ ਹਾਂ ਮਾਈਗ੍ਰੇਸ਼ਨ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਮੈਂ ਉਚੇਰੀ ਵਿੱਦਿਆ ਹਾਸਲ ਕਰਨ ਵਾਸਤੇ ਅਸੀਂ ਮਾਈਗ੍ਰੇਟ ਕਰ ਲਿਆ ਵੀ ਪਹਿਲਾਂ ਅਸੀਂ ਪੁਰਾਣੇ ਪਿੰਡ ਦੇ ਹੁਣ ਚੰਡੀਗੜ੍ਹ ਚਲੇ ਗਏ ਮਾਈਗ੍ਰੇਸ਼ਨ ਕਰ ਲਈ ਉਹਨੂੰ ਆਪਾਂ ਅਰਬੀ ਭਾਸ਼ਾ ਦੇ ਵਿੱਚੋਂ ਹਿਜਰਾ ਕਹਿ ਦਿੰਦੇ ਹਾਂ ਸੋ ਇਹ ਘਟਨਾ ਵਾਪਰ ਗਈ ਮੱਕਾ ਤੋਂ ਮਦੀਨਾ ਇਹੀ ਅੱਜ ਹਜ ਯਾਤਰਾ ਜਦੋਂ ਆਪਾਂ ਰਾਜਿਆਂ ਵੇਲੇ ਕਹਿੰਦੇ ਹਾਂ ਵੀ ਫਲਾਣੇ ਰਾਜੇ ਨੇ ਟੈਕਸ ਫ੍ਰੀ ਕਰਤੀ ਹਜ ਯਾਤਰਾ ਅੱਜ ਵੀ ਆਪਾਂ ਅਖਬਾਰਾਂ 'ਚ ਸੁਣਦੇ ਹਾਂ ਹਜ ਯਾਤਰਾ ਕਰੋ ਮੁਸਲਮਾਨ ਜਿਹੜਾ ਸੱਚਾ ਮੁਸਲਮਾਨ ਹੈ ਅੱਗੇ ਆਪਾਂ ਇਸਲਾਮ ਧਰਮ ਦੇ 5 ਪਿੱਲਰ ਪੜਾਂਗੇ ਉਹਨਾਂ 5 ਪਿੱਲਰਾਂ 'ਚੋਂ 4 ਆਪਸ਼ਨ ਦੇ ਕੇ ਤੁਹਾਨੂੰ ਸਵਾਲ ਸਿੱਧਾ ਪੁੱਛਿਆ ਜਾਊਗਾ ਮੈਂ ਫਿਰ ਆਖੀ ਜਾਂਦਾ ਬਹੁਤ ਹੀ ਵਧੀਆ ਅੰਡਰਸਟੈਂਡਿੰਗ ਡਿਵੈਲਪ ਕਰਨੀ ਹੈ ਨਾ ਕੇਵਲ ਇਕੱਲਾ ਟੋਪਿਕ ਪੜ੍ਹਨਾ ਰੱਟਾ ਲਾਉਣਾ ਨੋ ਰੱਟਾਫਿਕੇਸ਼ਨ ਜਿਸ ਨੂੰ ਮੈਂ ਸਿੱਧਾ ਇੱਥੇ ਸੂਫੀ ਸੰਤ ਪੜ੍ਹਾਉਣ ਲੱਗ ਜਾਂ ਵੀ ਲਿਖ ਲਓ ਫੈਕਟ ਸੰਤ ਕਬੀਰ ਦੇ ਲਿਖ ਲਓ ਫੈਕਟ ਆਪਣੇ ਆਪਣੇ ਅੱਗੇ ਆਪਣੇ ਗਾਹਾਂ ਨਿਜ਼ਾਮੂਦੀਨ ਔਲੀਆ ਦੇ ਜਾਂ ਹੋਰ ਬਹੁਤ ਆਪਾਂ ਸੂਫੀ ਸੰਤ ਪੜ੍ਹਨੇ ਆ ਚਿਸ਼ਤੀ ਆਰਡਰ ਪੜ੍ਹ ਲਓ ਕਾਦਰੀਆ ਪੜ੍ਹ ਲਓ ਫਲਾਨਾ ਕਲੰਦਰੀਆ ਪੜ੍ਹ ਲਓ ਉਹ ਸਾਰਾ ਆਪਾਂ ਦੇਖਾਂਗੇ ਬਟ ਉਹ ਦੇਖਣ ਤੋਂ ਪਹਿਲਾਂ ਬੈਕਗਰਾਉਂਡ ਜ਼ਰੂਰੀ ਹੈ ਸੋ ਹਿਜਰੀ ਸੰਵਾਦ ਹਜ ਯਾਤਰਾ ਦੇ ਆਪਾਂ ਕਹਿੰਦੇ ਹਜ ਯਾਤਰਾ ਸੱਚਾ ਮੁਸਲਮਾਨ ਜ਼ਿੰਦਗੀ 'ਚ ਹਜ ਯਾਤਰਾ ਜ਼ਰੂਰ ਜਾਂਦਾ ਇਹਦਾ ਮਤਲਬ ਕਿੱਥੇ ਜਾਂਦਾ ਮੱਕਾ ਅਤੇ ਮਦੀਨਾ ਸੋ ਫਾਈਨਲੀ ਫਿਰ ਬੱਚੋ ਇਹਨਾਂ ਦੀ 632 ਦੇ ਵਿੱਚ ਹੋ ਗਈ ਡੈਥ ਸੋ 610 622 632 ਆਹ ਸਾਰੇ ਸਾਲ ਆਪਾਂ ਯਾਦ ਕਰਨੇ ਹੈ 570 610 622 ਅਤੇ 632 ਪੂਰਾ ਚਾਂਸ ਹੈ ਪੇਪਰ ਵਾਲਾ ਸਿੱਧਾ ਪੁੱਛ ਸਕਦਾ ਹੈ ਅਤੇ ਇਸਲਾਮ ਧਰਮ ਕਿਹੜਾ ਬੱਚੋ ਜਿਹਦੇ ਵਿੱਚ ਮੂਰਤੀ ਪੂਜਾ ਨਹੀਂ ਹੁੰਦੀ ਇਹ ਸਿੰਪਲ ਕਿਹਨੂੰ ਮੰਨਦੇ ਆ ਅੱਲਾ ਨੂੰ ਮੰਨਦੇ ਆ ਅੱਲਾ ਦਾ ਮਤਲਬ ਕੀ ਹੁੰਦਾ ਸੁਪੀਰੀਅਰ ਬਸ ਇਸ ਤੋਂ ਉੱਚਾ ਕੋਈ ਨਹੀਂ ਇਸ ਤੋਂ ਵੱਡਾ ਕੋਈ ਨਹੀਂ ਬਟ ਯਾਦ ਇਹ ਵੀ ਰੱਖਿਓ ਅੱਲਾ ਇੱਕ ਇਮੈਜਨਰੀ ਹੈ ਇਹਨਾਂ ਦੀ ਕੋਈ ਸੂਰਤ ਨਹੀਂ ਤਾਂ ਹੀ ਇਸ ਧਰਮ ਦੇ ਵਿੱਚ ਮੂਰਤੀ ਪੂਜਾ ਵੀ ਨਹੀਂ ਹੁੰਦੀ ਅਤੇ ਜਿਹਨੂੰ ਆਪਾਂ ਬੱਚੋ ਪਰਸ਼ੀਅਨ ਭਾਸ਼ਾ ਵਿੱਚ ਕੀ ਬੋਲਦੇ ਹਾਂ ਖੁਦਾ ਅਤੇ ਅਰੇਬਿਕ ਭਾਸ਼ਾ 'ਚ ਕੀ ਬੋਲਦੇ ਹਾਂ ਅੱਲਾ ਸਮਝ ਗਏ ਚਲੋ ਫਿਰ ਹੁਣ ਆਪਾਂ ਦੇਖਦੇ ਹਾਂ ਸਭ ਤੋਂ ਜਿਹੜੀ ਮੇਨ ਚੀਜ਼ ਹੈ ਮੁਸਲਮਾਨਾਂ ਦੇ ਵਿੱਚ ਆਪਾਂ ਕਹਿ ਦਿੰਦੇ ਹਾਂ ਵੀ ਇਹ ਕੌਮ ਬੜੀ ਕੱਟੜ ਹੁੰਦੀ ਜਾ ਰਹੀ ਹੈ ਉਹਨਾਂ ਸਮੇਂ ਗੱਲ ਕਰ ਰਿਹਾ ਮੈਂ ਅੱਜ ਦੀ 21st ਸੈਂਚਰੀ ਦੀ ਗੱਲ ਨਹੀਂ ਕਰ ਰਿਹਾ ਹਲੇ ਮੈਂ ਗੱਲ ਇੱਥੇ ਕਰ ਰਿਹਾ 7th, 8th, 9th, 10th ਸੈਂਚਰੀ ਇੱਥੇ ਹੁਣ ਪੂਰਾ ਜ਼ਬਰਦਸਤ ਮਾਹੌਲ ਬਣ ਜਾ ਰਿਹਾ ਹੈ ਫਿਰ ਹੀ ਇੱਕ ਤੀਜੀ ਲਿਬਰਲ ਆਰਮ ਪੈਦਾ ਹੋਊਗੀ ਸੂਫੀਜ਼ਮ ਆਪਾਂ ਅਕਸਰ ਸੁਣਦੇ ਹਾਂ ਸ਼ੀਆ ਸੁੰਨੀ ਕੌਨਫਲਿਕਟ ਵੀ ਇੱਕ ਦੂਜੇ ਦੇ ਕਿੰਨੇ ਖੂਨ ਦੇ ਪਿਆਸੇ ਹੁੰਦੇ ਆ ਤਾਂ ਹੀ ਤਾਂ ਤੀਜੀ ਆਊਗੀ ਤੀਜੀ ਧਿਰ ਕਿਹੜੀ ਹੈ ਨਫ਼ਰਤ ਇਹ ਕੀ ਹੈ ਸ਼ੀਆ ਸੁੰਨੀ ਦੇ ਕੀ ਹੈ ਆਪਸ 'ਚ ਨਫ਼ਰਤ ਅਤੇ ਸੂਫੀਜ਼ ਕੀ ਗੱਲ ਕਰਨਗੇ ਮੁਹੱਬਤ ਸੋ ਨਫ਼ਰਤ ਬਨਾ ਮੁਹੱਬਤ ਦਾ ਕੰਸੈਪਟ ਬਿਲਡਅਪ ਹੋਣਾ ਇੱਥੇ ਜਿਹੜੇ ਫਿਰ ਇਹਨਾਂ ਦੇ ਫੋਲੋਅਰ ਹੋਣਗੇ ਬੱਚੋ ਜਿਹੜੇ ਪ੍ਰੋਫਿਟ ਮੁਹੰਮਦ ਸਾਹਿਬ ਦੇ ਫੋਲੋਅਰ ਹੈ ਉਹ ਫਿਰ ਇੱਕ ਅੰਪਾਇਰ ਅਸਟੈਬਲਿਸ਼ ਕਰਨਗੇ ਅਤੇ ਉਸ ਅੰਪਾਇਰ ਨੂੰ ਬੱਚਾ ਆਪਾਂ ਕੀ ਬੋਲਦੇ ਹਾਂ ਕੈਲੀਫਟ ਸੋ ਬਹੁਤ ਧਿਆਨ ਨਾਲ ਸੁਣਨਾ ਮੈਂ ਕੀ ਬੋਲ ਰਿਹਾ ਪ੍ਰੋਫਿਟ ਮੁਹੰਮਦ ਸਾਹਿਬ ਤੋਂ ਬਾਅਦ ਜਿਹੜੇ ਇਹਨਾਂ ਦੇ ਫੋਲੋਅਰ ਹੈ ਬੱਚੋ ਉਹ ਕੀ ਅਸਟੈਬਲਿਸ਼ ਕਰਨਗੇ ਇੱਕ ਅੰਪਾਇਰ ਅਤੇ ਉਸ ਅੰਪਾਇਰ ਨੂੰ ਆਪਾਂ ਕੀ ਬੋਲਦੇ ਹਾਂ ਕੈਲੀਫਟ ਜਿਵੇਂ ਕਿ 4 ਕੈਲੀਫਟ ਬਹੁਤ ਫੇਮਸ ਹੈ ਜਿਵੇਂ ਕਿ ਰਸ਼ੀਦਨ ਕੈਲੀਫਟ ਉਹ ਸਾਰਾ ਤੁਸੀਂ ਨਾਂ ਸੁਣਿਆ ਹੋਵੇ ਅਤੇ ਮੇਰੇ ਹਿਸਾਬ ਨਾਲ ਆਪਣੇ ਪੇਪਰ ਵਾਸਤੇ ਕੀਮਤੀ ਵੀ ਨਹੀਂ ਬਿਕੋਜ਼ ਕੋਈ ਵੀ ਲੈਕਚਰ ਹੈ ਮੇਰਾ ਮੇਨ ਮਕਸਦ ਇਹ ਹੁੰਦਾ ਵੀ ਆਫਟਰ ਆਲ ਆਪਾਂ ਸਟੂਡੈਂਟ ਹੈ ਅਤੇ ਆਪਾਂ ਪੇਪਰ ਦੇਣਾ ਕਿਹੜੀ ਚੀਜ਼ ਪੇਪਰ ਵਾਲਾ ਪੁੱਛ ਸਕਦੇ ਆ ਸ਼ਾਇਦ ਹੀ ਪੁੱਛੇ ਰਸ਼ੀਦਨ ਕੈਲੀਫਟ ਹੋ ਗਿਆ ਜਾਂ ਇੱਕ ਬਹੁਤ ਫੇਮਸ ਹੈ ਉਮਾਇਦ ਕੈਲੀਫਟ ਜਾਂ ਇੱਕ ਹੋਰ ਬਹੁਤ ਫੇਮਸ ਹੈ ਆਪਣੀ ਉਹ ਅਬਾਸਿਦ ਕੈਲੀਫਟ 4 ਬਹੁਤ ਫੇਮਸ ਹੈ ਚੌਥਾ ਆਪਣਾ ਓਟੋਮਨ ਕੈਲੀਫਟ ਇਹ 4 ਸਮਝ ਲਓ ਅੰਪਾਇਰ ਅਸਟੈਬਲਿਸ਼ ਹੋ ਗਏ ਆਪਣੇ ਪ੍ਰੋਫਿਟ ਮੁਹੰਮਦ ਸਾਹਿਬ ਤੋਂ ਬਾਅਦ ਰਸ਼ੀਦਨ ਕੈਲੀਫਟ ਜਿਹੜਾ ਕੈਲੀਫਟ ਦਾ ਹੈੱਡ ਹੁੰਦਾ ਹੈ ਆਹ ਤੁਸੀਂ ਪੱਕਾ ਸੁਣਿਆ ਹੋਊਗਾ ਲਾਓ ਦਿਮਾਗ ਕੀ ਹੈ ਜਿਹੜਾ ਬੱਚੋ ਕੈਲੀਫਟ ਦਾ ਹੈੱਡ ਹੁੰਦਾ ਹੈ ਉਸਕੋ ਹਮ ਕਿਆ ਬੋਲਤੇ ਹਾਂ ਖਲੀਫਾ ਉਸਕੋ ਹਮ ਕਿਆ ਬੋਲਤੇ ਹਾਂ ਖਲੀਫਾ ਠੀਕ ਹੈ ਨਾ ਚਲੋ ਫਿਰ ਹੁਣ ਆਪਾਂ ਦੇਖਦੇ ਹਾਂ ਪਹਿਲਾ ਸਕਸੈਸਰ ਕੌਣ ਹੈ ਪ੍ਰੋਫਿਟ ਮੁਹੰਮਦ ਸਾਹਿਬ ਦਾ ਪਹਿਲਾ ਸਕਸੈਸਰ ਇੱਥੇ ਤਾਂ ਮੇਨ ਡਿਸਪਿਊਟ ਸਟਾਰਟ ਹੋਣਾ ਜਦੋਂ ਆਪਾਂ ਬੱਚੋ 4th ਸਕਸੈਸਰ ਤੇ ਪਹੁੰਚ ਗਏ ਜਦੋਂ ਪਹੁੰਚ ਗਏ ਆਪਾਂ 4th ਤੇ ਬਸ ਇੱਥੇ ਕੰਮ ਆਪਾਂ ਕਹਿ ਦਈਏ ਡੇਂਜਰਸ ਵਾਰ ਸਟਾਰਟ ਹੋ ਜਾਣੀ ਹੈ ਧਰਮ ਯੁੱਧ ਸਟਾਰਟ ਹੋ ਜਾਣਾ
ਸੋ ਪਹਿਲਾ ਸਕਸੈਸਰ ਪ੍ਰੋਫਿਟ ਮੁਹੰਮਦ ਵਾ, ਗੱਦੀ ਦੇ ਕਿਹਨੇ ਸੰਭਾਲੀ ਆ ਬੱਚੋ? ਅਬੂ ਬਕਰ ਨੇ। ਦੂਜਾ ਆਪਣਾ ਉਮਰ ਹੈ, ਫਿਰ ਉਸਮਾਨ ਹੈ ਤੇ ਫਿਰ ਅਲੀ ਹੈ। ਬਾ ਇੱਥੇ ਪਾੜ ਪੈਣ ਜਾ ਰਿਹਾ, ਬਹੁਤ ਧਿਆਨ ਨਾਲ ਸੁਣਨਾ। ਵੈਸੇ ਬਹੁਤ ਲੰਬੀ ਸਟੋਰੀ ਹੈ, ਬਟ ਅਗੇਨ ਮੈਂ ਕਹਿ ਰਿਹਾ ਐਗਜ਼ਾਮੀਨੇਸ਼ਨ ਪੁਆਇੰਟ ਆਫ ਵਿਊ ਆਪਾਂ ਨੂੰ ਵਾਈਂਡ ਅਪ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਬਿਕੋਜ਼ ਆਫਟਰ ਆਲ ਇਹ ਬੈਕਗਰਾਉਂਡ ਹੈ ਇੱਕ ਜਿੱਥੋਂ ਸਵਾਲ ਬਣ ਸਕਦਾ ਹੈ। ਅਲੀ ਜਦੋਂ ਬੱਚੋ ਗੱਦੀ ਸੰਭਾਲੀ, ਅਲੀ ਮਤਲਬ ਜਦੋਂ ਚੌਥਾ ਖਲੀਫਾ ਆਇਆ ਅਲੀ, ਇੱਥੇ ਜਿਹੜੇ ਆਪਣੇ ਬੱਚੋ 15 to 20% ਹੈ, ਜਿਹੜੇ ਆਪਣੇ 15 to 20% ਮੁਸਲਿਮਸ ਹੈ, ਉਹਨਾਂ ਨੇ ਕੀ ਡਿਕਲੇਅਰ ਕਰਤਾ? ਉਹ ਕਹਿੰਦੇ ਭਾਈ ਸਾਡਾ ਤਾਂ ਪਹਿਲਾ ਖਲੀਫਾ ਹੀ ਅਲੀ ਹੈ। ਚੱਕ ਲਓ, ਹੁਣ ਧਿਆਨ ਨਾਲ ਸੁਣਨਾ, ਪ੍ਰੋਫਿਟ ਮੁਹੰਮਦ ਸਾਹਿਬ ਤੋਂ ਬਾਅਦ ਆਪਾਂ ਕੀ ਟਿਕ ਲਾਉਣਾ ਹੈ? ਵੀ ਅਸਲੀ ਸਕਸੈਸਰ ਕੌਣ ਹੈ? ਅਬੂ ਬਕਰ, ਫਿਰ ਉਮਰ, ਫਿਰ ਉਸਮਾਨ ਤੇ ਫਿਰ ਅਲੀ। ਬਟ 15 to 20% ਮੁਸਲਮਾਨ ਕੀ ਕਹਿੰਦੇ? ਵੀ ਸਾਡਾ ਪਹਿਲਾ ਖਲੀਫਾ ਭਾਈ ਅਲੀ ਹੈ। ਇਹ ਸੁਣ ਕੇ 80 to 85% ਜਿਹੜੇ ਮੁਸਲਿਮ ਸੀਗੇ ਉਹ ਸੁੰਨ ਹੋ ਗਏ, ਵੀ ਆਹ ਕੀ ਆ ਕਹਿਤਾ ਇਹਨਾਂ ਨੇ, ਬਈ ਇਹ ਕੀ ਹੋ ਗਿਆ? ਫਿਰ ਪਹਿਲਾਂ ਦੇ ਖਲੀਫੇ ਆਪਾਂ ਉਹੀ ਪੂਜੀ ਗਏ, ਉਹੀ ਮੰਨੀ ਗਏ ਆਪਾਂ? ਇੱਥੇ ਫਿਰ ਇਹ ਮੇਰਾ ਆਪ ਖੁਦ ਯਾਦ ਕਰਨ ਦਾ ਤਰੀਕਾ, ਤੇ ਤੁਹਾਡਾ ਵੀ ਐਜ਼ ਅ ਸਟੂਡੈਂਟ ਹੀ ਤਰੀਕਾ ਹੋਣਾ ਚਾਹੀਦਾ। ਮੈਂ ਤੁਹਾਨੂੰ ਕੀ ਕਿਹਾ ਵੀ 80 to 85% ਇਹ ਸੁਣ ਕੇ ਸੁੰਨ ਹੋ ਗਏ। ਇਹਦਾ ਮਤਲਬ ਇਹ 80 to 85% ਜਿਹੜੇ ਕਹਿੰਦੇ ਵੀ ਆਪਣਾ ਤਾਂ ਬਈ ਪਹਿਲਾ ਖਲੀਫਾ ਅਬੂ ਬਕਰ ਹੀ ਹੈ, ਇਹ ਬੱਚੋ ਕਿਹੜੇ ਹੈ? ਸੁੰਨੀ ਮੁਸਲਿਮ। ਬਹੁਤ ਧਿਆਨ ਨਾਲ ਸੁਣਨਾ, ਇਹ ਆਪਣੇ ਕੌਣ ਹੈਗੇ ਹੈ? ਸੁੰਨੀ ਮੁਸਲਿਮ। ਤੇ ਜਿਹੜੇ ਫਿਰ ਆਪਣੇ ਕਹਿੰਦੇ ਵੀ ਅਲੀ ਵਾਲਾ, ਹੁਣ ਸਮਝ ਹੀ ਗਿਆ ਹੋਊਗੇ ਪਹਿਲਾ ਖਲੀਫਾ ਬੱਚੋ, ਇਹ ਹੋ ਗਿਆ ਆਪਣੇ ਸ਼ੀਆ ਮੁਸਲਿਮ। ਸਮਝ ਗਏ? ਬਸ ਚੱਲ ਪਿਆ ਯੁੱਧ। ਹੋਰ ਬਹੁਤ ਕਾਰਨ ਹੈ, ਬਹੁਤ ਲੰਬੀਆਂ ਸਟੋਰੀਆਂ ਹੈ, ਇਹਨੂੰ ਆਪਾਂ ਮਤਲਬ ਜਿਹੜੀ ਜੀ ਆਪਣੇ ਅੱਗੇ ਫਿਊਚਰ 'ਚ ਕੰਮ ਆਉਣੀਆਂ ਕਲਾਸਾਂ ਦੇ ਵਿੱਚ ਆਪਾਂ ਉਹਨਾਂ ਕੀ ਡਿਸਕਸ ਕਰ ਰਹੇ ਹਾਂ ਫੋਰ ਦਾ ਟਾਈਮ ਬੀਂਗ। ਹੁਣ ਜਦੋਂ ਇੱਥੇ ਆਏ ਯੁੱਧ ਸਟਾਰਟ ਹੋ ਗਿਆ, ਉੱਤੋਂ ਫਿਰ ਕਤਲੇਆਮ ਕਦੋਂ ਸਟਾਰਟ ਹੋਊਗਾ? ਜਿਹੜਾ ਆਪਣੇ ਬੱਚੋ ਅਲੀ ਦਾ ਬੇਟਾ ਸੀ ਹੁਸੈਨ, ਇਹ ਬਗਦਾਦ ਗਏ ਹੋਏ ਸੀ, ਉੱਥੇ ਯੁੱਧ ਛੱਡ ਗਿਆ, ਤੇ ਮੁੱਖ ਦੀ ਗੱਲ ਨਿਬੇੜੋ, ਅਲੀ ਦੇ ਬੇਟੇ ਹੁਸੈਨ ਦੀ ਹੱਤਿਆ ਹੋ ਗਈ। ਜਦੋਂ ਉੱਥੋਂ ਵਾ ਹੱਤਿਆ ਹੋ ਗਈ, ਉਦੋਂ ਬਾਅਦ ਤਾਂ ਇਹ ਕਾਰਨਾਮਾ 21st century ਤੱਕ ਚੱਲੀ ਜਾਂਦਾ। 7ਵੀਂ 8ਵੀਂ ਉਹ ਤੱਕ ਤਾਂ ਇਹਨਾਂ ਨੇ ਭੁਚਾਲ ਲਿਆ ਤਾ ਆਪਸ ਦੇ ਵਿੱਚ, ਦੋਨੇ ਕਾਫੀ ਕੱਟੜ ਹੋ ਗਏ ਸੀਗੇ ਆਪਦੇ ਸਿਧਾਂਤਾਂ ਨੂੰ ਲੈ ਕੇ। ਆਪਾਂ ਆਪਣੇ ਰੂਲਸ ਐਂਡ ਰੈਗੂਲੇਸ਼ਨ ਬਿਲਡਅਪ ਕਰਨ ਲੱਗ ਗਏ, ਉਹ ਆਪਦੇ ਕੰਮ ਚੱਲ ਪਿਆ ਇਹਨਾਂ ਦਾ। ਫਿਰ ਇੱਥੇ ਇੱਕ ਤੀਜੀ ਲਿਬਰਲ ਆਰਮ ਪੈਦਾ ਹੁੰਦੀ ਹੈ, ਸੂਫੀਜ਼ਮ। ਉਹ ਕਹਿੰਦੇ ਆਪਾਂ ਭਾਈ ਅੱਲਾ ਨੂੰ ਮੰਨਦੇ ਹਾਂ, ਕਹਿੰਦੇ ਕੋਈ ਸਾਡਾ ਸ਼ੀਆ ਨਹੀਂ, ਕੋਈ ਸੁੰਨੀ ਨਹੀਂ, ਕੋਈ ਹਿੰਦੂ ਨਹੀਂ, ਕੋਈ ਮੁਸਲਮਾਨ ਨਹੀਂ, ਕੋਈ ਬੋਧੀ ਨਹੀਂ, ਕੋਈ ਸਿੱਖ ਨਹੀਂ, ਕੋਈ ਜੈਨੀ ਨਹੀਂ, ਕੁਛ ਨਹੀਂ। ਕਹਿੰਦੇ ਸਾਡਾ ਸਿੱਧਾ ਕਨੈਕਸ਼ਨ ਉਸ ਖੁਦਾ ਦੇ ਨਾਲ ਹੈ, ਉਸ ਅੱਲਾ ਦੇ ਨਾਲ ਹੈ। ਇਹ ਆਪਣਾ ਬੱਚੋ ਸੂਫੀ ਦਾ ਮੈਂ ਕਹਿੰਦੇ ਬੁਨਿਆਦੀ ਸਿਧਾਂਤ ਕੀ ਹੈ? ਪ੍ਰੇਮ। ਇਹ ਕਹਿੰਦੇ ਤੁਸੀਂ ਲੋਕਾਂ ਨੂੰ ਮੁਹੱਬਤ ਕਰੋ, ਅੱਲਾ ਨੂੰ ਪਿਆਰ ਕਰੋ, ਕਹਿੰਦਾ ਅਸੀਂ ਅੱਲਾ ਦੇ ਆਸ਼ਕ ਹੈ, ਲਵਰ ਹੈ, ਕਹਿੰਦੇ ਅਸੀਂ ਅੱਲਾ ਦੇ। ਇਹ ਮੇਨ ਆਪਾਂ ਕਹਿ ਦਈਏ ਵੀ ਆਪਣਾ ਇਹਨਾਂ ਦਾ ਬੁਨਿਆਦੀ ਢਾਂਚਾ, ਇਹਨਾਂ ਦਾ ਪ੍ਰੇਮ ਹੈ। ਤੇ ਇਹਨਾਂ ਦਾ ਕੀ ਹੈ? ਖੂਨ ਖਰਾਬਾ, ਹਥਿਆਰ ਚੱਕਣੇ, ਕਤਲੇਆਮ ਕਰਨਾ। ਤਾਂ ਕਹਿ ਦਿੰਦੇ ਹੈ ਵੀ ਇੱਕ ਧਰਮ ਸੁਧਾਰ ਮੂਵਮੈਂਟ ਬਣ ਗਈ ਬੱਚੋ, ਸੂਫੀਜ਼ਮ। ਉਹ ਸਾਰਾ ਫਿਰ ਆਪਾਂ ਦੇਖਾਂਗੇ ਸੂਫੀ ਵਰਡ ਦਾ ਮਤਲਬ ਕੀ ਹੈ, ਖਾਨਕਾ ਕੀ ਹੁੰਦਾ ਹੈ, ਦਰਗਾਹ ਕੀ ਹੁੰਦਾ, ਉਰਸ ਆਪਾਂ ਕਹਿੰਦੇ ਹੁੰਦੇ, ਅਜਮੇਰ ਉਰਸ, ਵੀ ਫਲਾਨਾ ਤਿਉਹਾਰ, ਉਹ ਤਿਉਹਾਰ, ਇਹ ਸਾਰੇ ਪੰਡੇ ਸਮਝਣੇ ਆ, ਵਲੀ ਕੀ ਹੁੰਦਾ, ਪੀਰ ਕੀ ਹੁੰਦਾ, ਮੁਰਸ਼ਦ ਕੀ ਹੁੰਦਾ, ਇਹ ਸਾਰਾ ਕੁਛ ਆਪਾਂ ਦੇਖਾਂਗੇ। ਸਮਝ ਗਏ ਮੇਰੀ ਗੱਲ? ਸੋ ਕੁੱਲ ਮਿਲਾ ਕੇ ਇਹ ਸਾਰਾ ਬਿਲਡਅਪ ਮਾਹੌਲ ਬਣ ਗਿਆ, ਫਿਰ ਆਪਣੇ ਬੱਚੇ ਕਿਹੜੇ ਆਉਣਗੇ? ਸੂਫੀ ਸੰਤ ਆਉਣਗੇ। ਸੂਫੀ ਸੰਤ ਆਉਣਗੇ, ਫਿਰ ਉਹ ਮਤਲਬ ਸ਼ਾਂਤੀ ਦਾ ਪ੍ਰਚਾਰ ਕਰਨਗੇ। ਇਹੀ ਕਾਰਨ ਹੈ ਜੋ ਅਜਮੇਰ ਦੇ ਵਿੱਚ ਦਰਗਾਹ, ਅੱਜ ਉੱਥੇ ਜਿਹੜੇ ਇਕੱਲੇ ਮੁਸਲਮਾਨ ਜਾਂਦੇ ਹੈ, ਹਰ ਧਰਮ ਦਾ ਬੰਦਾ ਵਿਜ਼ਿਟ ਕਰਦਾ, ਬਿਕੋਜ਼ ਇਹਨਾਂ ਨੇ ਕਿਤੇ ਧਰਮ ਦੇ ਆਧਾਰ 'ਤੇ ਕਲਾਸੀਫਿਕੇਸ਼ਨ ਕੀਤੀ ਨਹੀਂ। ਸੂਫੀ ਸੰਤ ਜਦੋਂ ਆਪਾਂ ਪੜ੍ਹਾਂਗੇ, ਇਹ ਸਿੰਪਲ ਕਹਿੰਦੇ ਦੁਨੀਆਂ ਨੂੰ ਪਿਆਰ ਕਰੋ, ਅੱਲਾ ਨੂੰ ਪਿਆਰ ਕਰੋ, ਆਪਸ 'ਚ ਲੜੋ ਨਾ, ਭੇੜੋ ਨਾ, ਸਾਦਗੀ ਵਾਲੀ ਜ਼ਿੰਦਗੀ ਜਿਉਂ, ਇਹਨਾਂ ਦਾ ਬਸ ਸਾਦਾ ਪਹਿਰਾਵਾ ਹੋਊਗਾ, ਜਿਵੇਂ ਪ੍ਰੋਫਿਟ ਮੁਹੰਮਦ ਸਾਹਿਬ ਦਾ ਕਹਿ ਦਿੰਦੇ ਹੈ, ਉਵੇਂ ਸਾਦਾ ਪਹਿਰਾਵਾ, ਕੋਈ ਬਣ ਠਣ ਕੇ ਨਹੀਂ, ਕੋਈ ਲਿਸ਼ਕ ਮੁਸ਼ਕ ਕੇ ਨਹੀਂ ਰਹਿਣਾ, ਪੂਰੀ ਸਾਦਗੀ ਭਰੀ ਜ਼ਿੰਦਗੀ ਹੋਣੀ ਹੈ। ਬੜੇ ਆਪਾਂ ਅੱਜ ਇੱਧਰ ਕਲਾਸ ਵਾਈਂਡ ਅਪ ਕਰਦੇ ਹਾਂ, ਫਿਰ ਅੱਗੇ ਤਾਂ ਆਪਾਂ ਗੱਲ ਕਰਨੀ ਹੈ। ਆਪਾਂ ਹੁਣ ਦੇਖਦੇ ਹਾਂ ਬੱਚੋ 5 ਪਿੱਲਰ, ਇਸਲਾਮ ਧਰਮ ਦੇ 5 ਪਿੱਲਰ ਕਿਹਨਾਂ ਨੂੰ ਕਿਹਾ ਜਾਂਦਾ ਹੈ? ਸਿੱਧਾ 4 ਆਪਸ਼ਨ ਦੇ ਕੇ ਆਪਾਂ ਨੂੰ ਪੁੱਛਣਗੇ। ਸੋ ਬਹੁਤ ਧਿਆਨ ਨਾਲ ਸੁਣਨਾ, ਇਹ ਸਮਝ ਗਿਆ ਤਾਂ ਸਿੰਪਲ ਲਾਈਨ ਲਿਖੀ ਹੈ, ਆਰ ਦਾ ਬੇਸਿਕ ਐਕਟ ਇਨ ਦੀ ਇਸਲਾਮ ਮੈਂਡੇਟਰੀ, ਇਹ ਮੈਂਡੇਟਰੀ ਹੈ। ਜਿਹੜਾ ਸੱਚਾ ਮੁਸਲਮਾਨ ਹੈ ਉਹਦੇ ਵਾਸਤੇ ਇਹ 5 ਆਪਸ਼ਨਲ ਨਹੀਂ ਹੈਗੇ ਵੀ ਉਹ ਫੋਲੋ ਕਰੇ ਨਾ ਕਰੇ। ਜਿਵੇਂ ਆਪਣੇ ਸਿੱਖ ਧਰਮ 'ਚ 5 ਕਕਾਰ, ਜਿਵੇਂ ਹੁਣ ਤੁਸੀਂ ਮੈਨੂੰ ਲਾ ਲਓ, ਰੀਅਲ ਐਗਜ਼ਾਮਪਲ ਮੈਂ ਤੁਹਾਡੇ ਸਾਹਮਣੇ ਖੜਾ, ਕਿ ਮੈਂ ਸੱਚਾ ਸਿੱਖ ਕਹਾਉਣ ਦੇ ਲਾਇਕ ਹਾਂ? ਤੁਸੀਂ ਕਹੋਗੇ ਨਹੀਂ। ਬਸ ਉਸੇ ਤਰੀਕੇ ਨਾਲ ਪਾ ਪੜਨਾ ਵੀ ਜਿਹੜਾ ਸੱਚਾ ਮੁਸਲਮਾਨ ਹੈ
ਉਹ ਇਹ ਪੰਜੇ ਸਿਧਾਂਤ ਫੋਲੋ ਕਰੂਗਾ, ਜਿਹੜਾ ਨਹੀਂ ਫੋਲੋ ਕਰੂਗਾ ਉਹ ਸੱਚਾ ਮੁਸਲਮਾਨ ਨਹੀਂ ਹੋਊਗਾ। ਬਟ ਆਪਾਂ ਦੇਖਣਾ ਐਗਜ਼ਾਮੀਨੇਸ਼ਨ ਪੁਆਇੰਟ ਆਫ ਵਿਊ ਉਹ ਆਪਣੇ ਪੰਜ ਕਿਹੜੇ ਹੈ। ਬਲੀਵ ਇਨ ਕਲਮਾ, ਕਲਮ ਕੀ ਹੈ, ਬਲੀਵ ਇਨ ਅੱਲਾ, ਕਲਮਾ ਕੀ ਹੈ, ਇਸਲਾਮ ਦੇ ਵਿੱਚ ਕਲਮਾ ਕਿਹਨੂੰ ਕਹਿੰਦੇ ਹੈ, ਵੀ ਅੱਲਾ ਤੋਂ ਉੱਤੇ ਇਸ ਦੁਨੀਆ ਦੇ ਵਿੱਚ ਕੋਈ ਨਹੀਂ। ਜਿਵੇਂ ਆਪਾਂ ਕਹਿੰਦੇ ਹਾਂ ਅੱਗੇ ਜਾ ਕੇ ਅੱਲਾ ਮਤਲਬ ਹੀ ਹੁੰਦਾ ਸੁਪੀਰੀਅਰ, ਜਿਵੇਂ ਆਪਾਂ ਅੱਗੇ ਪੜ੍ਹਦੇ ਹਾਂ ਅੱਲਾਹੂ ਅਕਬਰ, ਵੀ ਅਕਬਰ ਤੋਂ ਉੱਤੇ ਕੋਈ ਨਹੀਂ, ਅਕਬਰ ਸਭ ਤੋਂ ਵੱਡੀ ਪਾਵਰ ਹੈ। ਅੱਲਾਹੂ ਅਕਬਰ, ਅੱਲਾ ਮਤਲਬ ਹੈ ਸਭ ਤੋਂ ਵੱਡਾ, ਸਭ ਤੋਂ ਉੱਚਾ। ਤੇ ਜਿਹੜਾ ਅੱਲਾ ਨੂੰ ਨਹੀਂ ਮੰਨਦਾ ਉਹਨੂੰ ਕੀ ਕਿਹਾ ਜਾਊਗਾ, ਉਹਨੂੰ ਕਿਹਾ ਜਾਊਗਾ ਬੱਚੋ ਕਾਫੀਰ। ਇਹ ਸਾਰੀਆਂ ਟਰਮਾਂ ਯਾਦ ਰੱਖਣੀਆਂ। ਜਿਹੜਾ ਫਿਰ ਅੱਲਾ ਨੂੰ ਨਹੀਂ ਮੰਨਦਾ ਉਹਨੂੰ ਕੀ ਕਿਹਾ ਜਾਊਗਾ, ਕਾਫੀਰ। ਤੇ ਜਿਹੜਾ ਫਿਰ ਜਿਵੇਂ ਆਪਣੇ ਹਿੰਦੁਸਤਾਨ ਨੂੰ ਜਿਹੜੇ ਬਾਹਰੋਂ ਮੁਸਲਮਾਨ ਹਮਲਾਵਰ ਆਉਣਗੇ ਉਹ ਆਪਣੇ ਮੁਲਕ ਦੇ ਲੋਕਾਂ ਨੂੰ ਕੀ ਕਹਿਣਗੇ, ਇਹ ਮੁਲਕ ਕਾਫੀਰਾਂ ਦਾ, ਇਹ ਕਾਫੀਰਾਂ ਦਾ ਮੁਲਕ ਹੈ। ਇਹ ਮੁਸਲਮਾਨ ਜਿਹੜੇ ਆਪਣੇ ਦੇਸ਼ ਹਮਲਾਵਰ ਆਉਣਗੇ ਉਹ ਆਪਣੇ ਮਤਲਬ ਲੋਕਾਂ ਦੇ ਵਾਸੀਆਂ, ਆਪਾਂ ਨੂੰ ਕੀ ਕਹਿਣਗੇ ਉਹ ਵਾਸੀਆਂ ਨੂੰ, ਇਹ ਕਾ। ਤਾਂ ਹੀ ਆਪਣਾ ਗਾਜੀ ਹੈ, ਗਾਜੀ, ਗਾਜੀ ਕੀ ਹੁੰਦਾ, ਜਿਵੇਂ ਗਜਨੀ ਹੈ, ਗਜਨੀ ਇਨਵੇਡਰ ਪੜ੍ਹਿਆ ਹੋਇਆ ਨਾ ਭਾਈ ਹਿਸਟਰੀ 'ਚ, 1700 ਦੇ ਹਮਲੇ ਹੋਏ ਆਪਣੇ ਮੁਲਕ ਦੇ ਵਿੱਚ, ਗਜਨੀ ਆਪਦੇ ਆਪ ਨੂੰ ਕੀ ਕਹਿੰਦਾ, ਗਾਜੀ। ਤੇ ਗਾਜੀ ਦਾ ਮਤਲਬ ਕੀ ਹੁੰਦਾ, ਜਿਹੜਾ ਕਾਫੀਰਾਂ ਦਾ ਨਾਸ ਕਰੂਗਾ, ਜਿਹੜਾ ਕਾਫੀਰਾਂ ਨੂੰ ਮਾਰੂਗਾ ਉਹਨੂੰ ਕਹਿੰਦੇ ਆਪਾਂ ਗਾਜ਼ੀ। ਸੋ ਗਾਜ਼ੀ ਤੇ ਕਾਫੀਰ ਇਹ ਦੋਨੋਂ ਟਰਮਾਂ ਕੀਮਤੀ ਹੈ, ਠੀਕ ਹੈ ਨਾ। ਦੂਜਾ ਵਿੱਚੋਂ ਪ੍ਰੇਅਰ, ਜਿਹਨਾਂ ਆਪਾਂ ਕੀ ਬੋਲਦੇ ਹਾਂ, ਸਾਲਤ, ਇਹ ਨਾਲ ਟਰਮਾਂ ਯਾਦ ਰੱਖਣੀਆਂ। ਹੋ ਸਕਦਾ ਆਪਾਂ ਪ੍ਰੋਨਾਊਂਸ ਗਲਤ ਕਰ ਰਹੇ ਹੋਈਏ, ਆਪਾਂ ਤਾਂ ਆਪਦੇ ਬਸ ਸਪੈਲਿੰਗ ਲਿਖੇ ਹੋਏ ਹੈ SALAT, ਆਪਾਂ ਨੂੰ ਪ੍ਰੋਪਰ ਪ੍ਰੋਨਾਊਂਸੀਏਸ਼ਨ ਇਸ ਧਰਮ ਦੇ ਵਿੱਚ ਕੀ ਪਤਾ ਕਿਸ ਤਰੀਕੇ ਨਾਲ ਪ੍ਰੋਨਾਊਂਸ ਕਰਦੇ ਹਾਂ, ਉਹਨੂੰ ਪਤਾ ਹੀ ਇਹ ਮੀਨਿੰਗ ਚੇਂਜ ਹੋ ਜਾਂਦਾ। ਅੰਗਰੇਜ਼ੀ 'ਚ ਆਪਾਂ ਇਸ ਹਿਸਾਬ ਨਾਲ ਪੜ੍ਹ ਰਹੇ ਹਾਂ, ਇੱਥੇ ਆਪਾਂ ਇਸ ਹਿਸਾਬ ਨਾਲ ਪੜ੍ਹ ਰਹੇ ਹਾਂ। ਪ੍ਰੇਅਰ ਸਮਝਦੇ ਹੋ ਵੈਸੇ ਤੁਸੀਂ, ਪ੍ਰੇਅਰ ਮਤਲਬ ਕੀ ਹੈ, ਨਮਾਜ਼, ਵੀ ਸੱਚਾ ਮੁਸਲਮਾਨ 5 ਵਾਰੀ ਦਿਨ 'ਚ ਨਮਾਜ਼ ਪੜ੍ਹੇਗਾ ਹੀ ਪੜ੍ਹੇਗਾ ਮੱਕਾ ਦੇ ਵੱਲ ਫੇਸ ਕਰਕੇ, ਜਿਹੜਾ ਸੱਚਾ ਮੁਸਲਮਾਨ ਹੈ। ਸਮਝ ਗਏ ਮੇਰੀ ਗੱਲ, ਜਿਵੇਂ ਜੁੰਮੇ ਦੀ ਨਮਾਜ਼ ਹੁੰਦੀ ਹੈ, ਜਿਹੜੀ ਦੁਪਹਿਰ ਵਾਲੀ ਨਮਾਜ਼ ਹੁੰਦੀ ਹੈ ਫਰਾਈਡੇ ਦੀ, ਫਾਸਟਿੰਗ, ਫਾਸਟਿੰਗ ਨੂੰ ਆਪਾਂ ਕੀ ਬੋਲਦੇ ਹਾਂ, SAWN, ਸੌਨ, ਵੀ ਰੋਜ਼ਾ, ਵੀ ਇਹਨਾਂ ਨੇ ਵਰਤ ਵੀ ਰੱਖਣਾ ਹੀ ਰੱਖਣਾ ਹੁੰਦਾ। ਫਿਰ ਜ਼ਕਾਤ, ਜ਼ਕਾਤ ਨੂੰ ਆਪਾਂ ਕੀ ਬੋਲਦੇ ਹਾਂ, ਆਲਮ, ALAM। ਜ਼ਕਾਤ ਮਤਲਬ ਕੀ ਹੁੰਦਾ, ਜਿਵੇਂ ਫੋਰ ਐਗਜ਼ਾਮਪਲ ਆਪਾਂ ਸਿੱਖ ਹਿਸਟਰੀ 'ਚ ਆਪਾਂ ਗੱਲ ਕਰਦੇ ਹੁੰਦੇ ਹਾਂ, ਆਪਣੇ 4th ਗੁਰੂ ਸ਼੍ਰੀ ਗੁਰੂ ਰਾਮਦਾਸ ਜੀ ਮਸੰਦ ਪ੍ਰਥਾ ਲੈ ਕੇ ਆਉਣਗੇ, ਆਪਣੇ 5th ਗੁਰੂ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਕੀ ਲੈ ਕੇ ਆਉਣਗੇ, ਦਸਵੰਧ ਪ੍ਰਥਾ ਲੈ ਕੇ ਆਉਣਗੇ। ਅਕਸਰ ਆਪਾਂ ਆਪਣੇ ਘਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਆਂਢ ਗੁਆਂਢ 'ਚ ਅਗਲਾ ਸੁਣਦੇ ਹਾਂ ਵੀ ਦਸਵੰਧ ਕੱਢਿਆ ਕਰੋ, ਵੀ ਮਾੜੀ ਮੋਟੀ ਸੇਵਾ ਕਰਿਆ ਕਰੋ, ਡੋਨੇਸ਼ਨ ਕਰਿਆ ਕਰੋ। ਸੋ ਜ਼ਕਾਤ ਜਮਾਂ ਸੇਮ ਚੀਜ਼ ਹੈ। ਜ਼ਕਾਤ ਦਾ ਮਤਲਬ ਕੀ ਹੁੰਦਾ, ਵੀ ਜਿਹੜਾ ਸੱਚਾ ਮੁਸਲਮਾਨ ਹੈ ਉਹ ਆਪਦੀ ਕਮਾਈ ਦਾ 2.5% ਦਾਨ ਕਰੇਗਾ, ਉਹਨੂੰ ਬੋਲਦੇ ਜ਼ਕਾਤ। ਫਿਰ ਆ ਗਿਆ ਆਪਣਾ ਹਜ ਯਾਤਰਾ, ਆਹ ਸਾਰੇ ਅੰਗਰੇਜ਼ੀ ਵਰਡ ਹੈ ਪਿਲਗ੍ਰਿਮੇਜ, ਹਜ ਯਾਤਰਾ। ਤੇ ਹਜ ਯਾਤਰਾ ਅੱਜ ਹੀ ਆਪਾਂ ਸਟਾਰਟਿੰਗ ਦੇ ਵਿੱਚ ਦੇਖ ਕੇ ਆਏ ਹਾਂ ਵੀ ਹਜ ਯਾਤਰਾ ਕਿਹਨੂੰ ਕਹਿੰਦੇ ਹੈ, ਵੀ ਸੱਚਾ ਮੁਸਲਿਮ ਇੱਕ ਵਾਰ ਪੱਕਾ ਵਿਜ਼ਿਟ ਕਰੂਗਾ ਮੱਕਾ ਤੇ ਮਦੀਨਾ, ਮੱਕਾ ਤੇ ਬੱਚੋ ਮਦੀਨਾ। ਸੋ ਮੇਰੇ ਹਿਸਾਬ ਨਾਲ ਅੱਜ ਜਿਹੜਾ ਕੁਛ ਤੁਹਾਨੂੰ ਮੈਂ ਦੱਸਣ ਦੀ ਕੋਸ਼ਿਸ਼ ਕੀਤੀ ਹੈ, ਥੋੜ੍ਹਾ ਬਹੁਤ ਜੇ ਨਹੀਂ ਵੀ ਸਮਝ ਆਇਆ, ਵੀਡੀਓ ਲੈਕਚਰ ਦਾ ਬੱਚੋ ਇਹੀ ਫਾਇਦਾ ਹੁੰਦਾ ਹੈ, ਕਲਾਸ ਨੂੰ ਰਿਪੀਟ ਕਰੋ, ਜੇ ਤੇ ਕਿਤੇ ਲੱਗਦਾ ਵੀ ਕਨਫਿਊਜ਼ਨ ਜੀ ਆ ਰਹੀ ਹੈ ਵੀਡੀਓ ਨੂੰ ਪੌਜ਼ ਕਰੋ, ਕੋਸ਼ਿਸ਼ ਕਰੋ ਵੀ ਕੁਛ ਗੱਲਾਂ ਆਪਦੇ ਆਪ ਕਲਾਸ ਸੁਣ ਕੇ ਆਪਦੀ ਭਾਸ਼ਾ ਦੇ ਵਿੱਚ ਨੋਟ ਕਰਨ ਦੀ ਕੋਸ਼ਿਸ਼ ਕਰੋ। ਸੋ ਅੱਜ ਫਾਈਨਲੀ ਫਿਰ ਇਹ ਸੂਫੀਜ਼ਮ ਨੂੰ ਆਪਾਂ ਹੁਣ ਬਹੁਤ ਹੀ ਵਧੀਆ ਤਰੀਕੇ ਨਾਲ, ਜਿਵੇਂ ਆਪਾਂ ਇਨਵਾਇਰਮੈਂਟ ਪੜ੍ਹਦੇ ਹਾਂ, ਇਕੋਨਮੀ ਪੜ੍ਹਦੇ ਹਾਂ, ਪੋਲਿਟੀ ਪੜ੍ਹਦੇ ਹਾਂ, ਹਿਸਟਰੀ ਪੜ੍ਹਦੇ ਹਾਂ, ਸਾਰੀ ਬਾਕੀ ਪੰਜਾਬ ਦੀ ਅੱਗੇ ਪੜ੍ਹਦੇ ਹਾਂ, ਬਟ ਮੈਨੂੰ ਚੰਗੀ ਤਰ੍ਹਾਂ ਪਤਾ ਵੀ ਇਸ ਟੌਪਿਕ ਨੂੰ ਲੈ ਕੇ ਬੱਚਾ ਪਾਰਟੀ ਹਮੇਸ਼ਾ ਇਨਸਕਿਓਰ ਰਹਿੰਦੀ ਹੈ, ਹਮੇਸ਼ਾ ਆਪਦੇ ਆਪ ਨੂੰ ਮਤਲਬ ਆਪਾਂ ਕਹਿ ਦਈਏ ਵੀ ਸੇਫ ਨਹੀਂ ਫੀਲ ਕਰਦੀ ਪੇਪਰ ਦੇ ਵਿੱਚ, ਯਾਰ ਸਵਾਲ ਪੱਕਾ ਆਉਣਾ, ਯਾਰ ਕੱਖ ਹੀ ਨਹੀਂ ਪਤਾ। ਅੱਜ ਤੋਂ ਬਾਅਦ ਤੁਸੀਂ ਇਸ ਟੌਪਿਕ ਦੇ ਵਿੱਚ ਮਾਰ ਨਹੀਂ ਖਾਓਗੇ, ਠੀਕ ਹੈ ਨਾ। ਇਸਦੇ ਨਾਲ ਬੱਚੋ ਫਿਰ ਆਪਾਂ ਅੱਜ ਦੀ ਕਲਾਸ, ਇਹ ਇੰਟਰੋਡਕਸ਼ਨ ਹੈ, ਇਹਨੂੰ ਕਰਦੇ ਹਾਂ ਸਮਾਪਤ। ਸੋ ਕੱਲ੍ਹ ਨੂੰ ਆਪਾਂ ਹੁਣ ਸੂਫੀਜ਼ਮ, ਬੇਸਿਕਲੀ ਸੂਫੀਜ਼ਮ ਕੱਲ੍ਹ ਨੂੰ ਆਪਾਂ ਸਟਾਰਟ ਕਰਨ ਜਾ ਰਹੇ ਹਾਂ, ਬਟ ਇਹ ਬੈਕਗਰਾਊਂਡ ਆਪਾਂ ਨੂੰ ਸਮਝਣਾ ਜ਼ਰੂਰੀ ਹੈ। ਸੂਫੀਜ਼ਮ ਤੁਸੀਂ ਕੀ ਸਿੱਖਿਆ ਵੈਸੇ ਸ਼ਾਰਟ ਵਿੱਚ, ਸੂਫੀਜ਼ਮ ਸਮਝ ਲਓ ਇੱਕ ਤੀਜੀ ਆਰਮ ਹੈ ਇਸਲਾਮ ਦੀ ਆਫਟਰ ਸ਼ੀਆ ਸੁੰਨੀ, ਇਸ ਤਰੀਕੇ ਨਾਲ ਆਪਾਂ ਸਮਝ ਸਕਦੇ ਹਾਂ। ਸਮਝਣਾ ਬਸ ਆਪਾਂ ਯਾਰ, ਕੋਈ ਆਪਾਂ ਕੋਈ ਧਾਰਮਿਕ ਗੱਲਾਂ ਨਹੀਂ ਕਰਨੀਆਂ, ਆਪਾਂ ਪੇਪਰ ਦੇਣਾ, ਐਜ਼ ਅ ਸਟੂਡੈਂਟ ਟੌਪਿਕ ਨੂੰ ਸੋਚਣਾ ਬਸ ਵੀ ਕਿਹੜੀ ਚੀਜ਼ ਆਪਾਂ ਨੂੰ ਜ਼ਰੂਰੀ ਹੈ ਪੇਪਰ ਦੇ ਲਈ, ਇੰਨੀ ਕੁ ਅੰਡਰਸਟੈਂਡਿੰਗ ਤਾਂ ਹੁਣ ਤੱਕ ਆਪਣੀ ਬਣੀ ਹੋਈ ਹੈ, ਠੀਕ ਹੈ ਨਾ। ਤਾਂ ਠੀਕ ਹੈ ਬੱਚੋ, ਮਿਲਦੇ ਹਾਂ ਫਿਰ ਆਪਾਂ ਪਾਰਟ ਨੰਬਰ 2 ਦੇ ਵਿੱਚ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।